जमण मरणना तिनको जो से परवान होए हर कीर्तन जागे हर कीर्तन जागे जागे निमाने अनंत गुणी निधान गुरु गरीब निवाज गुरु गरीब तिन जने दीमा आए सब से
दीदार के आए सकल से
तेरे रंग रते स्वामी तिनका जन्म मरण दुख न सा Yeah.
Ah!
अनंत सहाय सदा जगवाए कृपा कर श्याम है पर दीजे आज श्री गुरु ग्रंथ साहिब जी दी पावन पवित्र हजूरी जो सर्व कनाज दे मालक ने सारिया संगतां नू सद्दा दे के बुलाया ते हाजिर किया उन्हां दी छत्तर छाया थले बैठे हाँ। आओ फतेह बुलाइए वाहेगुरु जी का खालसा वाहेगुरु जी की फतेह। सतवीं घलूघारा जिहदे अमर शहीद संत ग्यानी जरनैल सिंह जी खालसा भिंडरां वाले बहुत बहुत होर लकाई ते सिंघां समेत अनेकां दी गिनती च वीरगति प्राप्त करके सिखी दी आन लई सिखी दी शान लई गुरु घर दी हो रही हुरमती नूं वर्जन लई और उस वेले होए हमले दा ताबड़तोड़ जवाब देण लई इह सप्ताहिक लगातार 6 जून तक चलना। आप जी ने गुरबाणी दा मनोहर कीर्तन बड़ा बीरस सी एकागर चित कर देण वाला भाई रणजीत सिंह जथे पासों सरवण किया। असी ये महापुरखों की डायरैक्शन से संत ज्ञानी हरनाम सिंह जी खालसा उन्होंने फैसला लिया संक्षिप्त अते बड़ी जो है मूँह चेहरे कज के वो डिस्टेंसिंग कैम रख के बैठ के ये समागम करने ने संगत डिस्टेंसिंग का ख्याल रखे बाहर लोड़ मुताबक दरिया विछी हुई नहीं उत्थे बह जाए। महापुरख आसन ते विराजमान ने उन्होंने उदम किया उपराला किया कृतार्थ किया संगत नूं मैं उन्हों का बहुत बहुत सत्कार करना बहुत बहुत उन्हों का माण करना कि उन्होंने कीमती समा कढ के संगत की हाजिरी भरी आ। उन्होंने चरणों च बेनती करांगा अपनी पावन पुत्र रसना तो जो गुर इतिहास है जो गुरमुख प्यारियां दा जो सिख घर लई
ये कंट्रीब्यूशन है वो आप जी ने सरवण कराउन। बाकी संगत घर च इसे समय से जो चार तो पांच कीर्तन का है, पांच तो छे गुरकथा का गुर इतिहास का है, घर च बैठ के एकाग्र चित हो के जाप करे अते ये समागम सरवण करो। कुछ बेनतियां दास बाज करेगा, आग्ञा बख्शो। वाहेगुरु जी का खालसा, वाहेगुरु जी की फतेह। गुरु नानक पद पंकज बंदन, पद पंकज बंदन, सिमरो अंगद दोख निकंदन, अमरदास गुर हृदय त्याग, गुर हृदय त्याग, श्री गुरु रामदास गुण गाव, श्री अर्जुन विघ्नन के नाशक, विघ्नन के नाशक, हर गोविंद शुभ सुमत प्रकाशक, श्री हर राय नमो कर जोरी, नमो कर जोरी, गुर हर कृष्ण मनाए बहोरी, तेग बहादुर परम कृपाल, परम कृपाल, श्री गुरु गोविंद सिंह विशाल, तरों तहरा पर पुन पुन सीसा, पुन पुन सीसा, बंदों बार बार जगदीशा, जिसमें अमृत ज्ञान है मानक भगत वैरा, श्री गुरु ग्रंथ साहिब उदद बंदों कर अनुराग, श्री गुरु शब्द कमाए जिन जीते पंच विकार, तिन संतन को वंदना सिर चरणन परतार, एकंकारा सतगुरु तेह प्रसाद सच होय, वाहिगुरु जी की फतेह, विघ्न विनाशन सोए। सतनाम श्री वाहिगुरु साहिब जी, अनंत मुरारी सुमत महानी, महापुरख सिख आत्म ज्ञानी, अनंत मुरारी सुमत महानी, परम सम्मान जो गुरु रूप गुरु खालसा सात संगत जी, वाहिगुरु जी का खालसा वाहिगुरु जी की फतेह। आप सरबत संगतां बहुत बहुत वड्डिया भागां वाले हो, जिन्हां नूं दसम पातशाहियां दे पावन प्रतक स्वरूप तख्त चबर छत्र दे मालक सतगुरु, लोक परलोक दीआं बख्शिशां दे दाते सतगुरु,
धन धन सतगुरु श्री गुरु ग्रंथ साहिब सच्चे पातशाह महाराज जी दी पावन पवित्र हजूरी विखे जुड़ करके दमदमी टकसाल दे मुख केंद्रीय स्थान गुरुद्वारा गुरदर्शन प्रकाश मेहता विखे जून 84 का जो तीसरा घल्लूघारा वापरिया उस घल्लूघारे दे समूह शहीदां दी याद विच आप संगतां अज दूसरे दिन का यह शहीदी समागम है। इन्हां शहीदी समागमां दे अंदर आप संगत हाजरी भर रहे हो। आप संगतां ने भाई साहब भाई रणजीत सिंह जी दे रागी जथे तों गुरबाणी का बहुत ही रस भिन्ना कीर्तन सरवण किया है। सत संगत जी अज दमदमी टकसाल के चौदहवें मुखी कथनी करनी दे पूरे सूरे सूरबीर महाबली योधे महापुरख अमर शहीद संत ग्ञानी जरनैल सिंह जी खालसा पिंडरां वालियां दा आगमन जन्म दिहाड़ा भी है, क्योंकि 2 जून 1947 नूं महापुरखां दा पावन जन्म नगर रोडे विखे बहुत ही पवित्र ते निर्मल आत्मा गुरसिखी रहत दे परपक धारनी बहुत ही उच्चे सुच्चे जीवन वाले सन्मान योग जथेदार बाबा जोगिंदर सिंह जी दे ग्रह विखे बहुत ही नाम रस दे विच भिज्जी आत्मा निर्छल आत्मा पवित्र आत्मा तपस्वी आत्मा माता निहाल कौर जी की कुख तो अज दे दिन महापुरखां दा पावन जन्म होया। सत संगत जी जिथे महापुरखां दे पिता जी गुरबाणी दे बड़े परपक नितनेमी सन पंजां ककारां दी रहत दे परपक धारनी सन और दसां नौहां दी धर्म दी उच्ची सुच्ची किरत करन वाले सन हमेशा गुरमत दे सिधांतां दे उत्ते अटल दृढ़ता पूर्वक अडोल पहरा देण वाले सन। उत्थे महापुरखां दे पूजनीक माता माता निहाल कौर जी दी करनी भी बड़ी महान सी। तुसी दर्शन कीते आ उहनां दे दास नूं भी दर्शन करन दा सुभाग प्राप्त होया कि उहनां दे पवित्र हत्थां दे विच हमेशा एक माला रहिंदी सी जिस माला दे नाल ओह सारा दिन मूल मंत्र दा जाप करदे सन। और तुसी हैरान होवोगे कि किन्ना क अभ्यास सी उस माता दा 101 पक्की माला मूल मंत्र दी फेरनी 36 माला मूल मंत्र दियां फेरन लई दिन दा बहुत लम्मा हिस्सा लग जांदा। 24 घंटियां विच्चों 10-12 घंटे जे 36 माला फेरनियां होण मूल मंत्र दियां तां लग जांदे है। जिन्हां गुरमुखां दा अभ्यास परपक हो जांदा उहनां नूं कई वारी घट समां भी लगदा है, पर माता जी 101 पक्कियां माला मूल मंत्र दियां फेरदे सन। और होर भी उहनां दे उत्ते इक वड्डी किरपा देखी है कि जदों भी उहनां ने प्रशादा तैयार करना बड़ी सुचमता दे नाल मूंह दे उत्ते बस्तर लै के चेहरा ऐन चंगी तरह ढक के बर्तन सुआह ते रेत नाल चंगी तरह सुचम दे नाल उहनां नूं पवित्र करना सुकमांज करना और सिमरन करदिआं आटा गुन्नना दाल सब्जी जो घर विच आ उह तैयार करनी फिर 5 प्रशादे पका के थाली विच सजा के और उत्ते बस्तर दे के कोले जल रख के अपनी श्री साहब आप मांझ के सुक मांझ करके वो सारे बर्तना नूं सुक मांझ रख्या करदे सन। पुरातन गुरसिख बर्तना की जिहड़ी सुचमता सी
उस नूं सुक मांड दे रूप विच रेते नाल ही मांड मांड के सुका लैने, सवाह नाल सुका लैने। चलो धोण दा भी कोई डर नहीं है, कई वारी बर्तना विच रेता ते सवाह रह जांदी है, उहदे नाल कोई सुचम नूं फर्क नहीं पैंदा। पर पुरातन गुरमुखां दा इह नियम सी, ਉਹ ਸੁੱਕ ਮਾਂਜ ਬਰਤਨ ਕਰਕੇ ਸਾਫ਼ ਕਰਕੇ ਉਹਨਾਂ ਵਿੱਚ ਪ੍ਰਸ਼ਾਦਾ ਰੱਖਣਾ, ਜਲ ਰੱਖਣਾ, ਸ੍ਰੀ ਸਾਹਿਬ ਮਾਂਡਣੀ ਔਰ ਮਾਤਾ ਜੀ ਨੇ ਗਲ ਵਿੱਚ ਪੱਲਾ ਪਾ ਕੇ ਅਰਦਾਸ ਕਰਨੀ। ਪਹਿਲਾਂ ਸਤਿਗੁਰਾਂ ਨੂੰ ਭੋਗ ਲਵਾਉਣਾ, ਫਿਰ ਪਰਿਵਾਰ ਦੇ ਜੀਆਂ ਨੂੰ ਬੱਚਿਆਂ ਨੂੰ ਪ੍ਰਸ਼ਾਦਾ ਬਾਅਦ ਵਿੱਚ ਛਕਾਉਣਾ। ਜਿੰਨਾ ਚਿਰ ਉਹਨਾਂ ਦਾ ਸਰੀਰ ਬਲੀ ਰਿਹਾ, ਤਕੜਾ ਰਿਹਾ, ਘਰ ਦੇ ਵਿੱਚ ਲੰਗਰ ਪਾਣੀ ਬਣਾਉਣ ਦੇ ਯੋਗ ਰਿਹਾ, ਉਹਨਾਂ ਚਿਰ ਉਹਨਾਂ ਨੇ ਆਪਣਾ ਇਹ ਜੀਵਨ ਦਾ ਨਿਯਮ ਲਗਾਤਾਰ ਬਣਾ ਕੇ ਰੱਖਿਆ। ਐਸੀ ਪਵਿੱਤਰ ਆਤਮਾ ਸਨ ਮਾਤਾ ਨਿਹਾਲ ਕੌਰ ਜੀ। ਸਤਿਸੰਗ ਜੀ, ਧਰਤੀ ਤਿਆਰ ਕੀਤੀ ਹੋਈ ਹੋਵੇ, ਉਸ ਵਿੱਚ ਜੇ ਬੀਜ ਪਾਈਏ ਤਾਂ ਬੀਜ ਚੰਗਾ ਉੱਗਰਦਾ ਹੈ, ਖੇਤੀ ਵਧੀਆ ਤਿਆਰ ਹੁੰਦੀ ਹੈ, ਫਸਲ ਬੜਾ ਨਿਕਾਲ ਦਿੰਦੀ ਹੈ, ਫਸਲ ਵਿੱਚੋਂ ਵੱਡਾ ਲਾਭ ਪ੍ਰਾਪਤ ਹੁੰਦਾ। ਉਸ ਮਾਤਾ ਦੀ ਧਰਤੀ ਬੜੀ ਪਵਿੱਤਰ ਔਰ ਨਿਰਮਲ ਸੀ, ਜਿਸ ਮਾਤਾ ਦੀ ਕੁੱਖ ਦੇ ਵਿੱਚ ਮਹਾਂਪੁਰਖਾਂ ਦਾ ਆਉਣਾ ਹੋਇਆ, ਕਿਉਂਕਿ ਸਤਿਗੁਰੂ ਮਹਾਰਾਜ ਜੀ ਦੀ ਗੁਰਬਾਣੀ ਦਾ ਫਰਮਾਨ ਹੈ, ਤਿੰਨ ਧੰਨ ਜਣੇ ਦੀ ਮਾਉ ਆਏ ਸਫਲ ਸੇ। ਉਹ ਮਾਤਾ ਧੰਨਤਾ ਦੇ ਯੋਗ ਹੈ ਜਿਸ ਨੇ ਪ੍ਰਭੂ ਦੇ ਪਿਆਰਿਆਂ ਨੂੰ ਸੰਸਾਰ 'ਤੇ ਜਨਮ ਦਿੱਤਾ ਹੈ, ਜਿਹਦੇ ਆਉਣ ਨਾਲ ਸੰਸਾਰ ਸਫਲਾ ਹੋ ਜਾਂਦਾ ਹੈ। ਸੋ ਮਾਤਾ ਜੀ ਸਾਰੀ ਜ਼ਿੰਦਗੀ ਮੂਲ ਮੰਤਰ ਦਾ ਅਭਿਆਸ ਉਹਨਾਂ ਨੇ ਪਰਪੱਕ ਰੂਪ ਦੇ ਵਿੱਚ ਕੀਤਾ ਔਰ ਸਤਿਗੁਰਾਂ ਦੀ ਸੇਵਾ ਕੀਤੀ। ਬੜੀ ਭੈ ਭਾਵਨਾ ਵਿੱਚ ਰਹਿਣ ਵਾਲੇ, ਬੜੀ ਗਰੀਬੀ ਵਿੱਚ, ਨਿਮਰਤਾ ਵਿੱਚ, ਸੰਕੋਚਮਾਂ ਅਤੇ ਸੰਜਮ ਭਰਪੂਰ, ਸਾਦਗੀ ਭਰਪੂਰ ਉਹਨਾਂ ਦਾ ਜੀਵਨ ਸੀ। ਕੋਈ ਵਾਧੂ ਘਾਟੂ ਬਚਨ ਨਹੀਂ ਉਹਨਾਂ ਨੇ ਕਦੇ ਵੀ ਕਰਨਾ, ਔਰ ਬੜੀ ਭਾਵਨਾ ਦੇ ਨਾਲ ਜਿਹੜੇ ਗੁਰਸਿੱਖ ਘਰ ਵਿੱਚ ਆਉਣੇ ਉਹਨਾਂ ਦੀ ਵੀ ਬੜੇ ਸਨਮਾਨ ਪੂਰਵਕ ਸੇਵਾ ਕਰਨੀ। ਸੋ ਸਾਧ ਸੰਗਤ ਜੀ, ਬਹੁਤ ਹੀ ਸੁੰਦਰ ਸਤਰਾਂ ਇੱਕ ਗੁਰਮੁਖ ਪਿਆਰੇ ਸਿੰਘ ਨੇ ਮਹਾਂਪੁਰਖਾਂ ਦੇ ਜੀਵਨ ਉੱਤੇ ਲਿਖੀਆਂ। ਉਹ ਕਹਿੰਦਾ, ਧੰਨੋ ਧਰਤੀ, ਧੰਨੋ ਬਾਪੂ, ਧੰਨ ਵਡਭਾਗੀ ਮਾਈ, ਢੰਗ ਜਿਉਣ ਦਾ ਜਿਸਦਾ ਪੁੱਤਰ ਦੱਸ ਗਿਉਂ ਸਦੀਆਂ ਤਾਈ। ਦੁਨੀਆਂ ਨੂੰ ਜਿਉਣ ਦਾ ਢੰਗ ਸਦੀਆਂ ਤੱਕ ਦੱਸਿਆ ਉਸ ਆਤਮਾ ਨੇ। ਉਸ ਆਤਮਾ ਦੀ ਮਾਤਾ ਵੀ ਧੰਨਤਾ ਦੇ ਯੋਗ ਹੈ, ਪਿਤਾ ਵੀ ਧੰਨਤਾ ਦੇ ਯੋਗ ਹੈ, ਉਹ ਧਰਤੀ ਵੀ ਧੰਨਤਾ ਦੇ ਯੋਗ ਹੈ ਜਿੱਥੇ ਉਹਨਾਂ ਦਾ ਜਨਮ ਹੋਇਆ। ਹੁਣ ਤਾਂ ਸਤਿਗੁਰੂ ਜੀ ਦੀ ਕਿਰਪਾ ਨਾਲ ਜਥੇਬੰਦੀ ਵੱਲੋਂ ਉਹਨਾਂ ਮਹਾਂਪੁਰਖਾਂ ਦਾ ਜਨਮ ਸਥਾਨ ਰੋਡੇ ਨਗਰ ਵਿੱਚ ਗੁਰਦੁਆਰਾ ਸੰਤ ਖਾਲਸਾ ਤਿਆਰ ਕਰਕੇ ਬੜੀ ਸੁੰਦਰ ਸੇਵਾ ਕਰਵਾਈ ਗਈ ਹੈ, ਜਿੱਥੇ ਅੱਠੇ ਪਹਿਰ ਗੁਰਬਾਣੀ ਦਾ ਪ੍ਰਵਾਹ ਚੱਲਦਾ, ਕੀਰਤਨ ਕਥਾ ਦਾ ਪ੍ਰਵਾਹ ਚੱਲਦਾ, ਲੰਗਰ ਚੱਲ ਰਹੇ ਹੈ, ਸੰਗਤਾਂ ਸੇਵਾ ਦੇ ਵਿੱਚ ਲੱਗੀਆਂ ਰਹਿੰਦੀਆਂ ਹਨ। ਸੋ ਇਹ ਉਹਨਾਂ ਮਹਾਂਪੁਰਖਾਂ ਦੀ ਕਰਨੀ ਦਾ ਹੀ ਪ੍ਰਤਾਪ ਹੈ। ਸੋ ਐਸੇ ਮਹਾਨ ਉਹਨਾਂ ਦੇ ਮਾਤਾ ਪਿਤਾ ਸਨ ਔਰ ਆਪ ਵੀ ਉਹ ਬੜੇ, ਉਹਨਾਂ ਬਾਬਤ ਮੈਂ ਕੀ ਕਹਿ ਸਕਦਾ ਹਾਂ, ਉਹਨਾਂ ਦੀ ਕਰਨੀ ਨੂੰ ਸਾਰਾ ਸੰਸਾਰ ਹੀ ਜਾਣਦਾ ਹੈ। ਸਤਿਸੰਗਤ ਜੀ, ਭਗਵਾਨ ਸ਼੍ਰੀ ਹਰੂ ਹਰੀ ਜਿਨ੍ਹਾਂ ਨੂੰ ਭਗਵਾਨ ਵਿਸ਼ਨੂੰ ਜੀ ਕਿਹਾ ਜਾਂਦਾ ਹੈ, ਉਹਨਾਂ ਦਾ ਇੱਕ ਥਾਂ 'ਤੇ ਕਥਨ ਹੈ। ਭਗਵਾਨ ਵਿਸ਼ਨੂੰ ਕਹਿੰਦੇ ਹੈ ਕਿ ਜੋ ਪ੍ਰਭੂ ਪਰਮੇਸ਼ਰ ਹੈ ਉਸ ਨੂੰ ਸਭ ਤੋਂ ਪਿਆਰੀ ਜਿਹੜੀ ਵਸਤੂ ਹੈ ਸੰਸਾਰ ਵਿੱਚੋਂ, ਉਹ ਸਭ ਨਾਲੋਂ ਵੱਧ ਜੇ ਕਿਸੇ ਨਾਲ ਪਿਆਰ ਔਰ ਸਨੇਹ ਕਰਦਾ ਉਹ ਆਪਣੇ ਭਗਤਾਂ ਨਾਲ ਕਰਦਾ।
अकाल पुरख की सब तो प्यारी वस्तु दे संतों दे भगतों दे महापुरख हैं। और भगवान विष्णु कहते हैं जदों प्रभु अपने संतान संसार के उत्ते पर उपकार करन ते संसार का भला करन वास्ते मात लोक ते आप भेजता है ता उन्हां दी उम्र तो कोई व्यक्ति ये अंदाजा नहीं ला सकता कि छोटी उम्र दे विच करतब क्यों वड्डा कीता, क्योंकि परमेश्वर ने उन्हां तो संसार दे भले दी सेवा लैनी हुंदी है, इसलिए उन्हां नूं सारे गुणा नाल संपन्न करके सारे साधन उन्हां लई आप बना के उन्हां नूं केवल संसार दे भले वास्ते मात लोक ते भेजदा है। आपां जदों वेखदे हां कि बहुत वड्डियां वड्डियां महान आत्मा इस संसार ते जिहड़ियां होईयां उन्हां दी बड़ी थोड़ी शरीर करके उम्र होई है, बहुत छोटी छोटी उम्र दे विच ही उन्हां ने संसार ते सतर्ज करिश्मे कीते है। अष्टावक्र जी जीवन मुक्त ब्रह्म ग्यानी होए जिन्हां ने राजा जनक नूं ब्रह्म ज्ञान का उपदेश दिता सी, उन्हां दी उम्र किन्नी सी? बालक उम्र ही सी उन्हां दी। बालक उम्र विच ही उन्हां ने राजे जनक नूं ब्रह्म ज्ञान का उपदेश दे दिता सी। और आदि गुरु शंकराचार्य जिन्हां ने वेदां का पाठ किया, जिन्हां ने सनातन धर्म की संस्कृति नूं बचाउण वास्ते जो ना आउंदे तां सनातन हिंदू धर्म की संस्कृति अज इत्थों सानू किते नज़र नहीं आउणी सी, ओ सारी संस्कृति ने विलुप्त हो जाणा सी। वो बड़ी छोटी उम्र दे विच आए, छोटी उम्र दे विच ही चले गए संसार तो। बहुत उदाहरण हैं। सो महापुरखां दी भी जदों आपां उदाहरण वेखदे हाँ, 47 विच उहनां दा जन्म हुंदा, 30-31 साल की उम्र सी साध संगत जी जुना जदों उन्हां नूं दमदमी टकसाल दे जथेबंदी दे मुखी दे तौर ते ये सेवा प्राप्त होई। और ये सेवा प्राप्त करके 6-7 सालां दे विच उन्हां ने एडे महान करतब किते, एडे वड्डे संघर्ष उन्हां ने किते। और 36-37 साल दे विच जून 84 दे विच उन्हां दी शहीदी हो जाती है। किन्नी कु उम्र सी उन्हां दी शरीर करके, पर जदों उन्हां दे करतब आपां वेखदे हाँ, सैकड़े साल सदियां दुनिया दे खोजकारां ने उन्हां दे जीवन उत्ते खोज विच लगे रहना और उन्हां दे इक इक गुण का वर्णन करना, और पता नहीं किन्ने क ग्रंथ तैयार होने उन्हां दी उस्तति विच कि उन्होंने किड्डे वड्डे वड्डे विशाल करतब किते, महान संघर्ष किया। जिहड़ियां ऐसियां आत्मावां हुंदियां हन साध संगत जी, आप लिए लड़ लाए दर दरवेश से, तिन धन जनेदी माओ आए सफल से। प्रभु ने उन्होंने अपने लड़ आप लाया हुंदा, आप ही उन्होंने संसार दे भले वास्ते पर उपकारां वास्ते भेजदा। कई वेरी महापुरख बड़ा गंभीर उन्हां दा जीवन सी वैसे था, पर कई वेरी जदों अपनी मौज विच आउंदे तां उन्होंने बचन कई वेरी कहना, कहिंदे हड चमड़े दा इह गुथला रख के लम्मा समा की लैणा। दुबारा फिर सुनो ध्यान नाल, इह जिहड़ी शरीर दी पोटली है अपनी बनी होई, इह भाई हड ते चमड़े दी है ना। उन्होंने कहना हड चमड़े का यह गुथला ये पोटली रख के लम्मा समा की लैना। कहिंदे सेवा महाराज साहब लैन, सेवा करके सतगुरु के चरणों में सुरखरू हो के जाइए। ये बड़ी प्रसन्न मुद्रा दे विच कई वारी ऐसे बचन कहा करते सन। कहिंदे लम्मिया उमरां दे नाल कोई बंदा बहुत वड्डियां प्राप्तियां नहीं जीवन विच कर लैंदा। और जपजी साहब दी पौड़ी पढ़िया करदे सन, कहिंदे जे जुग चारे आर जा होर दसूनी होए, नवा खंडा विच जाणी है नाल चलै सब कोए,
चंगा नाव रखाए कै जस कीर्त जग ले जे तिस नदर ना आवई ता बात ना पुछे के कीटा अंदर कीट कर दोषी दोष धरे नानक निर्गुण गुण करे गुणवंतिया गुण दे। इस करके साध संगत जी उन्होंने बड़ी छोटी शरीर उम्र दे विच ਉਹ ਕਰਤੱਬ ਕਰਤੇ ਜਿਹੜੇ ਦੁਨੀਆਂ ਦਾ ਇਤਿਹਾਸ ਬਣ ਗਏ ਐਸੀ ਮਹਾਨ ਪਵਿੱਤਰ ਸ਼ੂਰਵੀਰ ਆਤਮਾ ਉਹਨਾਂ ਮਹਾਂਪੁਰਖਾਂ ਦਾ ਅੱਜ ਜਨਮ ਦਿਹਾੜਾ ਬੜੀ ਸ਼ਰਧਾ ਭਾਵਨਾ ਨਾਲ ਸੰਗਤਾਂ ਸਾਰੇ ਸੰਸਾਰ ਭਰ ਵਿੱਚ ਹੀ ਮਨਾ ਰਹੀਆਂ ਔਰ ਸ਼ਹੀਦੀ ਦਿਹਾੜਾ ਵੀ ਉਹਨਾਂ ਦਾ ਇਹਨਾਂ ਦਿਨਾਂ ਦੇ ਵਿੱਚ ਹੀ ਹੋਇਆ ਕੁਦਰਤ ਦਾ ਸੁਮੇਲ 2 ਜੂਨ ਦਾ ਉਹਨਾਂ ਦਾ ਪਾਵਨ ਜਨਮ ਹੈ ਆਗਮਨ ਹੈ ਵੈਸੇ ਤਾਂ ਜਨਮ ਐਸੀਆਂ ਆਤਮਾਵਾਂ ਲਈ ਇਹ ਸ਼ਬਦ ਨਹੀਂ ਵਰਤਿਆ ਜਾਂਦਾ ਅਵਤਾਰ ਪ੍ਰਕਾਸ਼ ਦਿਹਾੜੇ ਸ਼ਬਦ ਸਤਿਗੁਰੂ ਸਾਹਿਬਾਨਾਂ ਲਈ ਹੁੰਦੇ ਹੈ ਕਰਨੀ ਵਾਲੀਆਂ ਆਤਮਾਵਾਂ ਲਈ ਸੰਤਾਂ ਭਗਤਾਂ ਮਹਾਂਪੁਰਖਾਂ ਗੁਰਸਿੱਖਾਂ ਗੁਰਮੁਖਾਂ ਬ੍ਰਹਮ ਗਿਆਨੀਆਂ ਲਈ ਆਗਮਨ ਦਿਹਾੜੇ ਹੋਇਆ ਕਰਦੇ ਹੈ ਕਿਉਂਕਿ ਜੰਮਣ ਮਰਨ ਦੀ ਕੈਦ ਸਾਡੀ ਸੰਸਾਰੀ ਜੀਵਾਂ ਦੀ ਹੈ ਅਸੀਂ ਲੋਕ ਆਪਾਂ ਜਿਹੜੇ ਹੈ ਆਪਾਂ 84 ਲੱਖ ਜੂਨਾਂ ਦੇ ਵਿੱਚ ਆ ਕੇ ਜਨਮ ਲਈਦਾ ਫਿਰ ਆਪਣਾ ਸਮਾਂ ਭੋਗ ਕੇ ਮਰ ਜਾਈਦਾ ਪਰ ਪ੍ਰਭੂ ਦੇ ਪਿਆਰੇ ਜੰਮਣ ਮਰਨ ਨਾ ਤਿੰਨ ਕੋ ਜੋ ਹਰ ਲੜ ਲਾਗੇ ਜੀਵਤ ਸੇ ਪ੍ਰਵਾਨ ਹੋਏ ਹਰ ਕੀਰਤਨ ਜਾਗੇ ਇਉਂ ਜੰਮਣ ਮਰਨੋਂ ਬਾਹਰੇ ਗੁਰਮੁਖ ਪਰਉਪਕਾਰੀ ਆਏ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਵੀ ਕਿਹਾ ਹੈ ਉਹ ਜੰਮਣ ਮਰਨ ਤੋਂ ਰਹਿਤ ਹੋਇਆ ਕਰਦੇ ਹਨ ਉਹ ਜੰਮਣ ਮਰਨ ਦੀ ਕੈਦ ਦੇ ਬੰਧਨਾਂ ਵਿੱਚ ਨਹੀਂ ਹੋਇਆ ਕਰਦੇ ਇਸ ਕਰਕੇ ਉਹਨਾਂ ਦਾ ਆਗਮਨ ਭਾਵ ਆਉਂਦੇ ਹੈ ਪਰਮੇਸ਼ਰ ਬੜੇ ਸਨਮਾਨ ਨਾਲ ਉਹਨਾਂ ਨੂੰ ਮਾਤ ਲੋਕ ਤੇ ਭੇਜਦਾ ਔਰ ਫਿਰ ਉਸ ਵਾਹਿਗੁਰੂ ਦੀ ਰਜ਼ਾ ਵਿੱਚ ਸੰਸਾਰ ਦੇ ਉੱਤੇ ਪਰਉਪਕਾਰ ਕਰਦੇ ਹੈ ਜਦੋਂ ਉਹਦੀ ਰਜ਼ਾ ਹੁੰਦੀ ਹੈ ਜਿਸ ਰੂਪ ਦੇ ਵਿੱਚ ਉਹਨਾਂ ਨੂੰ ਉਹਨੇ ਵਾਪਸ ਜਾਣ ਦੀ ਆਗਿਆ ਕੀਤੀ ਹੁੰਦੀ ਹੈ ਉਸੇ ਰੂਪ ਦੇ ਵਿੱਚ ਉਹ ਵਾਹਿਗੁਰੂ ਦੇ ਪ੍ਰਭੂ ਦੇ ਭੈ ਵਿੱਚ ਉਹਦੀ ਆਗਿਆ ਵਿੱਚ ਰਹਿ ਕਰਕੇ ਉਵੇਂ ਆਪਣੇ ਸਰੀਰ ਨੂੰ ਪਰਉਪਕਾਰ ਦੇ ਲੇਖੇ ਲਾ ਕੇ ਸਫਲਾ ਕਰਕੇ ਆਪਣੇ ਪਿਆਰੇ ਪਰਮੇਸ਼ਰ ਦੀ ਦਰਗਾਹ ਨੂੰ ਵਾਪਸ ਚਲੇ ਜਾਂਦੇ ਹੈ ਆਉਂਦੇ ਵੀ ਉਹਦੇ ਹੁਕਮ ਵਿੱਚ ਹੈ ਔਰ ਜਾਂਦੇ ਵੀ ਉਹਦੀ ਆਗਿਆ ਵਿੱਚ ਹੈ ਇਸ ਕਰਕੇ ਉਹਨਾਂ ਮਹਾਂਪੁਰਖਾਂ ਦਾ ਇਹਨਾਂ ਦਿਨਾਂ ਵਿੱਚ ਉਹਨਾਂ ਨੂੰ ਧਰਮ ਦਾ ਜੰਗ ਲੜਨਾ ਪਿਆ ਅੱਜ 2 ਜੂਨ ਹੈ 2 ਜੂਨ ਨੂੰ ਸ਼੍ਰੀ ਹਰਿਮੰਦਰ ਸਾਹਿਬ ਜੀ ਦੀਆਂ ਪ੍ਰਕਰਮਾਂ ਦੇ ਦੁਆਲੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਇਰਦ ਗਿਰਦ ਜ਼ਾਲਮ ਫੌਜਾਂ ਦੀ ਬੜੀ ਭਿਆਨਕ ਘੇਰਾਬੰਦੀ ਹੈ ਔਰ ਇਹ ਜੰਗ ਸਾਧ ਸੰਗਤ ਜੀ ਕੋਈ ਇਹ ਨਹੀਂ ਕਿ 2 ਘੰਟੇ ਜੰਗ ਲੜ ਲਿਆ ਫਿਰ ਕੋਈ ਆਰਾਮ ਲਈ ਸਮਾਂ ਮਿਲ ਗਿਆ ਜਿਵੇਂ ਫੌਜਾਂ ਦੇ ਅੰਦਰ ਲੋਕ ਦੇਸ਼ਾਂ ਦੀਆਂ ਫੌਜਾਂ ਜੰਗ ਲੜਦੀਆਂ ਔਰ ਜੰਗ ਲੜ ਕੇ ਫਿਰ ਆਰਾਮ ਕਰਨ ਚਲੇ ਜਾਂਦੇ ਹੈ ਇਹ ਜੰਗ 24 ਘੰਟੇ ਉਹਨਾਂ ਸਿੰਘਾਂ ਨੂੰ ਮਹਾਂਪੁਰਖਾਂ ਦੀ ਅਗਵਾਈ ਵਿੱਚ ਲੜਨਾ ਪਿਆ ਕੋਈ ਖਾਣ ਵਾਸਤੇ ਉਹਨਾਂ ਲਈ ਪਦਾਰਥ ਨਹੀਂ ਬਣੇ ਹੋਏ ਸਨ ਮਹਾਂਪੁਰਖਾਂ ਨੂੰ ਪਤਾ ਸੀ ਸਭ ਤੋਂ ਪਹਿਲਾਂ ਉਹਨਾਂ ਨੇ ਤਿਆਰੀਆਂ ਕਰਵਾਈਆਂ ਹੋਈਆਂ ਸਨ ਭੁੱਜੇ ਛੋਲੇ ਰੱਖੇ ਹੋਏ ਸਨ ਸਾਰੇ ਸਿੰਘਾਂ ਲਈ ਲੈ ਕਰਕੇ ਔਰ 2-2 ਮੁੱਠਾਂ ਛੋਲਿਆਂ ਦੀਆਂ ਭੁੱਡਿਆਂ ਦੀਆਂ ਖਾਣੀਆਂ ਜਲ ਪੀ ਲੈਣਾ ਅਤੇ 24 ਘੰਟੇ ਮੋਰਚਿਆਂ ਦੇ ਵਿੱਚ ਰਹਿ ਕੇ ਜੰਗ ਲੜਨਾ 24 ਘੰਟੇ ਲਗਾਤਾਰ 6 ਜੂਨ ਤੱਕ ਇਹਨਾਂ ਸਿੰਘਾਂ ਨੇ ਇਹਨਾਂ ਸੂਰਮਿਆਂ ਨੇ ਇਹਨਾਂ ਬਹਾਦਰਾਂ ਨੇ ਇਹਨਾਂ ਸਾਡੇ ਜਾਨ ਤੋਂ ਪਿਆਰੇ ਸ਼ਹੀਦਾਂ ਨੇ ਜ਼ਾਲਮਾਂ ਨਾਲ ਲੋਹਾ ਲਿਆ ਡਟ ਕੇ ਮੁਕਾਬਲਾ ਕੀਤਾ ਸਿਰ ਮੱਥੇ ਮੁਕਾਬਲਾ ਕੀਤਾ ਔਰ ਖਿੜੇ ਮੱਥੇ ਇਹਨਾਂ ਨੇ ਜੰਗ ਲੜੀ ਹੈ ਇਸ ਲਈ ਸਾਧ ਸੰਗਤ ਜੀ ਐਸੇ ਮਹਾਨ ਸ਼ਹੀਦਾਂ ਦੀ ਆਪਾਂ ਸਿਮਰਤੀ ਵਿੱਚ ਬੈਠੇ ਹਾਂ ਪਰ ਮਹਾਂਪੁਰਖਾਂ ਦੇ ਆਗਮਨ ਦਿਹਾੜੇ ਦੀ ਮੈਂ ਇੱਥੇ ਵੀ ਔਰ ਦੇਸ਼ ਵਿਦੇਸ਼ ਵਿੱਚ ਜਿੱਥੇ ਜਿੱਥੇ ਵੀ ਸੰਗਤਾਂ ਬੈਠੀਆਂ ਸਾਰਿਆਂ ਨੂੰ ਆਪਣੇ ਵੱਲੋਂ ਲੱਖ ਲੱਖ ਵਧਾਈ ਦਿੰਦਾ ਆਓ ਹੁਣ ਧੰਨ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਗੁਰ ਇਤਿਹਾਸ ਦੀ ਕਥਾ ਆਪ ਸੰਗਤਾਂ ਬੜੀ ਸ਼ਰਧਾ ਭਾਵਨਾ ਨਾਲ ਸਰਵਣ ਕਰੋ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਭਾਈ ਮੁਰਾਰੀ ਜੀ ਭਾਈ ਨਾਨੋ ਲਟਕਣ ਔਰ ਭਾਈ ਆਲਮ ਚੰਦ ਇਸੇ ਤਰ੍ਹਾਂ ਭਾਈ ਤਾਲਵਾੜ ਸਹਿ ਭਾਈ ਸਹਿ ਸਾਰਾ ਤਾਲਵਾੜ
ਇਹ ਤਾਦ ਕੇ ਗੁਰਸਿਖਾਏ ਹੈ ਬੜੀ ਸੁੰਦਰ ਰਸਦਾਇਕ ਗੁਰਸਿੱਖਾਂ ਦੇ ਪ੍ਰਸੰਗਾਂ ਦੀ ਕਥਾ ਹੈ ਇਸ ਕਥਾ ਨੂੰ ਸਭ ਤੋਂ ਪਹਿਲਾਂ ਭਾਈ ਗੁਰਦਾਸ ਜੀ ਨੇ ਆਪਣੀ ਬਾਣੀ ਦੇ ਵਿੱਚ ਆਪ ਅੰਕਿਤ ਕੀਤਾ ਸਤਿਗੁਰੂ ਜੀ ਦੇ ਸਮੇਂ ਦੇ ਸਿੱਖਾਂ ਦਾ ਵੇਰਵਾ ਇਕੱਠਾ ਕਰਕੇ ਧੰਨ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਛੇਵੇਂ ਪਾਤਸ਼ਾਹ ਜੀ ਦੇ ਤੱਕ ਜਿੰਨੇ ਸਿੱਖ ਸਨ ਉਹਨਾਂ ਸਾਰਿਆਂ ਸਿੱਖਾਂ ਦੀ ਆਪ ਜੀ ਨੇ ਇੱਕ ਲੜੀ ਬਣਾਈ ਔਰ ਵਾਰਾਂ ਭਾਈ ਗੁਰਦਾਸ ਜੀ ਦੇ ਵਿੱਚ ਉਹਨਾਂ ਦਾ ਸਾਰੇ ਗੁਰਸਿੱਖਾਂ ਦਾ ਸਾਰਿਆਂ ਦਾ ਤਾਂ ਕਠਨ ਹੈ ਜਿਹੜੇ ਨਾਮੀ ਨਾਮੀ ਸਿੱਖ ਸਨ ਖਾਸ ਖਾਸ ਜਿਹੜੇ ਆਤਮ ਗਿਆਨੀ ਸਿੱਖ ਸਨ ਉਹਨਾਂ ਦਾ ਵੇਰਵਾ ਦਿੱਤਾ ਉੱਥੇ ਕੇਵਲ ਵੇਰਵਾ ਹੀ ਮਿਲਦਾ ਜਾਂ ਕਿਤੇ ਬਹੁਤ ਸੰਖੇਪ ਰੂਪ ਦੇ ਵਿੱਚ ਜੋ ਸਿੱਖ ਦੇ ਪ੍ਰਤੀ ਸਤਿਗੁਰੂ ਦਾ ਹੁਕਮ ਹੋਇਆ ਇੱਕ ਅੱਧੀ ਥਾਂ 'ਤੇ ਐਸੇ ਵੇਰਵੇ ਮਿਲਦੇ ਹੈ ਪਰ ਵਿਸਥਾਰ ਦੇ ਵਿੱਚ ਅਮਰ ਸ਼ਹੀਦ ਮਹਾਂਪੁਰਖ ਬ੍ਰਹਮ ਗਿਆਨੀ ਧਾਇਕ ਧੰਨ ਭਾਈ ਮਨੀ ਸਿੰਘ ਜੀ ਨੇ ਉਹਨਾਂ ਗੁਰਸਿੱਖਾਂ ਦੀ ਦਸਮ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਆਗਿਆ ਨੂੰ ਪਾ ਕੇ ਉਹਨਾਂ ਦਾ ਸਾਰਾ ਜੀਵਨ ਬਿਊਰਾ ਲਿਖਿਆ ਜਿਸ ਦਾ ਨਾਮ ਹੈ ਗੁਰਸਿੱਖਾਂ ਦੀ ਭਗਤ ਮਾਲਾ ਜਿਹੜੀ ਡਾਕਟਰ ਭਾਈ ਵੀਰ ਸਿੰਘ ਜੀ ਨੇ ਛਪਵਾਈ ਬਾਅਦ ਦੇ ਵਿੱਚ ਉਹ ਪਹਿਲਾਂ ਹੱਥ ਲਿਖਤ ਰੂਪ ਦੇ ਵਿੱਚ ਹੋਇਆ ਕਰਦੀ ਸੀ ਗੁਰਸਿੱਖ ਆਪਣੇ ਪਾਸ ਰੱਖਦੇ ਸਨ ਬਹੁਤ ਗੁਰਸਿੱਖ ਐਸੇ ਹੁੰਦੇ ਸਨ ਮੈਂ ਵੀ ਉਹਨਾਂ ਸਿੰਘਾਂ ਦੇ ਵਿੱਚੋਂ ਕੁਝ ਸਿੰਘਾਂ ਦੇ ਦਰਸ਼ਨ ਕੀਤੇ ਹੈ ਕਿ ਜਿਹੜੇ ਸਿੱਖ ਉਸ ਭਗਤ ਮਾਲਾ ਦਾ ਨਿਤਨੇਮ ਵਾਂਗੂ ਰੋਜ਼ ਪਾਠ ਕਰਦੇ ਵਿਚਾਰ ਕਰਦੇ ਉਹ ਇਸ ਲਈ ਵਿਚਾਰ ਕਰਦੇ ਸਨ ਕਿ ਰੋਜ਼ ਉਸ ਵਿਚਾਰ ਨੂੰ ਤਾਂ ਵਿਚਾਰਦੇ ਸਨ ਪ੍ਰਥਾਏ ਸਾਖੀ ਮਹਾਂਪੁਰਖ ਬੋਲਦੇ ਸਾਂਝੀ ਸਗਲ ਜਹਨ ਕਿ ਜਿਹੜੇ ਆਹ ਹੁਕਮ ਉਹਨਾਂ ਸਿੱਖਾਂ ਨੂੰ ਗੁਰੂ ਸਾਹਿਬਾਨਾਂ ਨੇ ਕੀਤੇ ਹੈ ਇਹਨਾਂ ਵਿੱਚੋਂ ਕੋਈ ਇੱਕ ਅੱਧਾ ਬਚਨ ਅਸੀਂ ਵੀ ਜ਼ਿੰਦਗੀ ਵਿੱਚ ਆਪਣੇ ਵਿੱਚ ਕਮਾ ਲਈਏ ਪੜ੍ਹ ਕੇ ਵਿਚਾਰ ਕੇ ਤਾਂ ਸਾਡਾ ਜੀਵਨ ਵੀ ਸਫਲ ਹੋ ਜਾਏਗਾ ਕਿਉਂਕਿ ਕਿਸੇ ਸਬੱਬ ਨੂੰ ਪਾ ਕੇ ਜਦੋਂ ਸਤਿਗੁਰਾਂ ਨੇ ਜਾਂ ਸਤ ਪੁਰਸ਼ਾਂ ਨੇ ਜੋ ਉਪਦੇਸ਼ ਦਿੱਤੇ ਹੁੰਦੇ ਹੈ ਉਹ ਹਰ ਸਮੇਂ ਵਾਸਤੇ ਹਰ ਯੁੱਗ ਦੇ ਪ੍ਰਾਣੀ ਮਾਤਰ ਵਾਸਤੇ ਹੁੰਦੇ ਹੈ ਔਰ ਹਰ ਵਕਤ ਵਾਸਤੇ ਉਹ ਸਾਰਥਕ ਹੁੰਦੇ ਹੈ ਉਹਨਾਂ ਬਚਨਾਂ ਨੂੰ ਕੋਈ ਵੀ ਕਮਾ ਲਵੇ ਤਾਂ ਉਹਦਾ ਵੀ ਉਸੇ ਤਰ੍ਹਾਂ ਹੀ ਉਧਾਰ ਹੋ ਜਾਂਦਾ ਜਿਵੇਂ ਉਹਨਾਂ ਦਾ ਉਧਾਰ ਹੋਇਆ ਕਿਉਂ ਗੁਰਸਿੱਖ ਐਸਾ ਅਭਿਆਸ ਆਪਣੇ ਜੀਵਨ ਵਿੱਚ ਤਦ ਕਰਕੇ ਰੱਖਦੇ ਸਨ ਕਿ ਉਹ ਰੋਜ਼ਾਨਾ ਐਸੀ ਵਿਚਾਰ ਨੂੰ ਰੋਜ਼ ਦੋ ਦੋ ਚਾਰ ਚਾਰ ਸਾਖੀਆਂ ਉਹਨਾਂ ਨੇ ਪੜ੍ਹਨੀਆਂ ਔਰ ਵਿਚਾਰਨੀਆਂ ਕਿ ਗੁਰੂ ਸਾਹਿਬ ਨੇ ਕੀ ਹੁਕਮ ਗੁਰਸਿੱਖਾਂ ਨੂੰ ਕੀਤੇ ਸਨ ਕਿਹੜਾ ਕਰਮ ਕਰਨਾ ਕਿਹੜੇ ਮਾੜੇ ਕਰਮ ਦਾ ਤਿਆਗ ਕਰਨਾ ਕਿਹੜੇ ਸ਼ੁਭ ਮਾਰਗ 'ਤੇ ਚੱਲਣਾ ਐਸਾ ਉਹ ਅਭਿਆਸ ਬਣਾ ਕੇ ਰੱਖਦੇ ਸਨ ਉਹ ਸਾਖੀਆਂ ਫਿਰ ਭਾਈ ਮਨੀ ਸਿੰਘ ਜੀ ਨੇ ਗੁਰਸਿੱਖਾਂ ਦੀ ਭਗਤ ਮਾਲ ਵਿੱਚ ਲਿਖੀਆਂ ਜਿਵੇਂ ਭਗਤਾਂ ਦੀ ਮਾਲਾ ਜਿਹਦੇ ਵਿੱਚ ਭਗਤਾਂ 15 ਭਗਤਾਂ ਹੋਰ ਭਗਤਾਂ ਦੇ ਜੀਵਨ ਅੰਕਿਤ ਕੀਤੇ ਹੋਏ ਹੈ ਵੱਖ ਵੱਖ ਵਿਦਵਾਨਾਂ ਨੇ ਅਤੇ ਮਹਾਂਪੁਰਸ਼ਾਂ ਨੇ ਇਸੇ ਤਰ੍ਹਾਂ ਗੁਰਸਿੱਖਾਂ ਦੀ ਭਗਤ ਮਾਲ ਧੰਨ ਭਾਈ ਮਨੀ ਸਿੰਘ ਜੀ ਨੇ ਲਿਖੀ ਭਾਈ ਮਨੀ ਸਿੰਘ ਜੀ ਦੀਆਂ ਦੋ ਅਮਰ ਰਚਨਾਵਾਂ ਹੋਈਆਂ ਇੱਕ ਗੁਰਸਿੱਖਾਂ ਦੀ ਭਗਤ ਮਾਲ ਇੱਕ ਸਰਧਾ ਪੂਰਨ ਪੋਥੀ ਉਹ ਅਸਲੀ ਰੂਪ ਦੇ ਵਿੱਚ ਤਾਂ ਜੋ ਉਸਦਾ ਖਰੜਾ ਨਹੀਂ ਮਿਲਦਾ ਕਈਆਂ ਨੇ ਬਹੁਤ ਤਬਦੀਲੀਆਂ ਕਰ ਦਿੱਤੀਆਂ ਪਰ ਉਹਦੇ ਵਿੱਚ ਕੀ ਅੰਕਿਤ ਹੁੰਦਾ ਸੀ ਗੁਰਸਿੱਖਾਂ ਦੀ ਗਿਆਤ ਹਿੱਤ ਜਪਜੀ ਸਾਹਿਬ ਦੀਆਂ ਪੌੜੀਆਂ ਤੋਂ ਲੈ ਕੇ ਸਤਿਗੁਰਾਂ ਦੀ ਗੁਰਬਾਣੀ ਦੇ ਵਿਸ਼ੇਸ਼ ਸ਼ਬਦਾਂ ਦਾ ਉਹਦੇ ਵਿੱਚ ਭਾਈ ਮਨੀ ਸਿੰਘ ਜੀ ਨੇ ਸਾਰਾ ਲਿਖਿਆ ਹੋਇਆ ਸੀ ਕਿ ਇਸ ਪੌੜੀ ਦਾ ਜਾਪ ਇਸ ਕਾਰਜ ਲਈ ਕਰੋ ਇਸ ਦੁੱਖ ਲਈ ਕਰੋ ਜਾਂ ਇਸ ਸ਼ਬਦ ਦਾ ਅਭਿਆਸ ਕਰੋ ਤਾਂ ਇਹ ਸ਼ਬਦ ਇਹ ਬਾਣੀ ਤੁਹਾਡੇ ਦੁੱਖ ਕੱਟ ਦੇਵੇਗੀ ਤੁਹਾਡੀ ਆਸਾ ਪੂਰੀ ਹੋ ਜਾਏਗੀ ਜਿਵੇਂ ਵੇਦ ਮੰਤਰ ਕੁਰਾਨ ਦੀਆਂ ਆਇਤਾਂ ਅੰਜੀਲ ਦੇ ਜਿਹੜੇ ਖਾਸ ਉਹਨਾਂ ਦੇ ਉਪਦੇਸ਼ ਸਨ ਈਸ਼ਾ ਜੀ ਦੇ ਜਿਵੇਂ ਉਹਨਾਂ ਲੋਕਾਂ ਦੇ ਲੋਕ ਧਰਮਾਂ ਉਹਨਾਂ ਧਰਮਾਂ ਦੇ ਲੋਕ ਉਹਨਾਂ ਨੂੰ ਜਪਦੇ ਹੈ ਬੋਧੀ ਲੋਕ ਬੋਧ ਮੰਤਰਾਂ ਦਾ ਜਪ ਕਰਦੇ ਹੈ ਔਰ ਉਹ ਆਪਣੀਆਂ ਮਨ ਇੱਛਤ ਵਸਤੂਆਂ ਆਪਣੀਆਂ ਮਨ ਇੱਛਤ
जो उन्होंने दातां की लोड़ होंगी वह प्राप्त करते हैं। इवें गुरसिखां सतगुरु महाराज जी ने वेख्या सी कि सिख होर बन्ने ना जाके भटकण। गुरबाणी विच इन्नी शक्ति है, गुरबाणी सर्व कला समर्थ है, सर्व शक्तिमान है। मैं कल भी जिक्र किया जे भाई जिमें सतगुरु जी ने कहा अपने घर में है सो तू ढूंढ खाहे और किसी ही के मत ही जाहे। जेड़ा तेरे घर विच खजाना तू उसे नू लभ के उसे तू ही सारा कुछ प्राप्त कर। बगानिया कोले क्यों दौड़िया फिरना। तेरे घर विच जिहड़ी सतगुरां दी बाणी है, धन गुरु ग्रंथ साहिब जी दी अमर बाणी है, पवित्र बाणी है, उहदे विच कोई कमी है? इस बाणी सर्व शक्तिमान और सर्व कला समर्थ गुरु की बाणी का एक खजाना सतगुरु ने सानू बख्शिया। गुरबाणी अनंत शक्तियां दी मालक है और जे संसार दे दुखां तों भी बचना तां संसार दे दुखां तों बचण वास्ते भी गुरबाणी दा आसरा लैणा। होर जाणा कित्थे आपां? कई वारी ऐसे दुख आ जांदे आ, बंदे दी बेबसी हुंदी है, वस नहीं चलदा और बड़ा बंदा तड़फदा। उहनूं तड़फण ते भटकण दी लोड़ नहीं, उह सतगुरु जी दी बाणी दा लड़ फड़े, गुरबाणी का अभ्यास करे। असली जिहड़ी सतगुरु की गुरु कृत परमेश्वर कृत बाणी है ना, उसे विच ही सारियां शक्तियां सारे सुख सारियां बरकतां समाईयां हुंदियां। आम बंदियां दी रचना दे विच नहीं कुछ भी हुंदा। बाणी दे लड़ लगो, बाणी तो दूर ना जाओ। मैं आप महापुरशां नूं कहिंदे सुनिया किसे सिंह ने, संत बाबा जरनैल सिंह जी खालसा जी पास बेनती कीती। ओ सिंह महापुरशां नूं कहण लगा जी बड़ी तंगी है, बड़े कष्टां दे विच दिन गुजरदे है, कृपा करो। संत कहिंदे भाई घोर दुखियं अनक हत्यं जन्म दारिद्रं महाबख्यादं मटंत सगल सिमरंत हर नाम नानक जैसे पाव काष्ट भस्मं करोत। संत बाबा जरनैल सिंह जी खालसा जी दे मुखार बिंद बचन है। कहिंदे धन गुरु अर्जन देव जी दी बाणी है, सहस्कृति श्लोकां विच इह श्लोक आउंदा, मूल मंत्र वाहिगुरु मंत्र नाल ला के जा अभ्यास कर, तेरा सारा कष्ट कटिया जाएगा। कर लै जाप, गुरु साहब दी बाणी कृपा करेगी, बख्शिश करेगी। ओ सिंह ने महापुरखां दा बचन मन के अभ्यास किया और मर्यादा विच रह के किया। फिर 6 महीनों बाद आया ते कहन लगा जी हुण बड़ी कृपा हो गई है, तुहाडा वचन मन लिया और मैं सतगुरु अगे बाणी दा अभ्यास करके अरदास कीती, मेरे कष्ट कटे गए है। सो भाई इस करके मैं ये तां बेनती करदा, कई जिहड़े खुशक ख्याली सिख है ना उहनां नूं खुशक किया करो। खुशक ख्याली सिख है ना वो एवें निक्की निक्की गल ते तर्क पैदा करी जांदे है, आ भी ब्राह्मणवाद है, आ भी ब्राह्मणवाद है। उहदे नाल संगतां दी शरदा विश्वास जिहड़ा टुटदा दूर हुंदे है, गुरबाणी तो सिख दूर जांदे है। आ मैं कल भी जिक्र कीता सी ब्रह्म कवच दा, जे गुरबाणी विच कुछ ना होवे फिर ब्रह्म कवच कोले दौड़े जाओ। तुसीं ब्रह्म कवच जदों सतगुरु दी रचना ही नहीं है तां उहनूं पढ़ के की मिल जाणा तुहानूं? बाणी पढ़ो, बाणी नाल जुड़ो, बाणी कोलों जो मर्जी प्राप्त करो। तुसीं सानूं गुरबाणी तो दूर नहीं जाना चाहीदा। इस करके शरदा पूर्ण पोथी भाई साहब ने रची सी, उहदे विच इही साधन लिखे सन उन्होंने सारे, पर उहदा असली खरड़ा नहीं मिलदा। इह भी मैं तुहानूं बेनती करदा, असली खरड़ा लुप्त हो चुका, बाद वालिआं ने उहदे विच बहुत फर्क पा दित्ते। हुण वाला जिहड़ा खरड़ा उहदे विच बहुत कई अनमत दीआं गल्लां भी हन और मनमत दीआं भी कई गल्लां उहदे विच लिख दित्तीआं गईआं हन। पर भाई मनी सिंह जी ने सतगुरु कलगीधर जी दी आग्या विच वो सारे साधन लिखे सन।
अपने भले वास्ते गुरसिखां दे भले वास्ते के किते भटकण ना किते जाण ना। साध संगत जी सतगुरु जी ने उन्हां शब्दां दे विच आप ही सारा जिक्र कर दिता गुरबाणी दे अंदर ताती वाह ना लग गई पार ब्रह्म सरनाई। हुण कीर्तन सोले दी अथानका पढ़ लो उहदे विच की जिक्र आउंदा कि आली सिख दिने कीर्तन सोले दा पाठ करी जांदा ते अपने पशु चारी जांदा तां धन गुरु नानक साहब जी करतारपुर साहब सुभाएमान है और दिने सतगुरु बराजे हुए है धर्मसाल दे विच चरणा दे विच कंडे दिखाई दिते लगे हुए पिननियां ते सतगुरु जी दे झरीटां पईआं होईआं वेखियां और विचों खून सिमदा है। जदों सतगुरु जी उठे धन गुरु अंगद देव जी पुछदे आ सच्चे पातशाह तुसी तां बराजे इत्थे सी चरणा विच कंडे किवें लग गए। आप जी दे गोडियां तो लैके चरणा तक झरीटां किवें आ गईआं। महाराज कहण लगे पुरखा एक भोलिया सिख विचारा शरदा बस वह दिने कीर्तन सोले का पाठ कर रहा है इस करके असी उहदी रक्षा कर रहे सी कि उहनूं कंडे तक भी ना लगन। ये कीर्तन सोला जिहड़ी बाणीआं दा नियम है कि रात नूं बराजण लग्गिआं पंज शनाना करके गुरसिख ने रखिया दे शब्द और कीर्तन सोले बाणी दा जिहड़ा है वह बड़ी श्रद्धा भावना नाल पाठ करना। ये रात दे समें दी बाणी है ते असी इस करके जिथे वह बाणी पढ़ना उहदे मगर मगर तुरे फिरदे हैं ते असी जिहड़े उहनूं कंडे लगने सन झरीटां लगनियां सन झाड़ियां दे विच्चों असी उहनूं नहीं लगन दित्ते असी अपने तन उत्ते सारा दुख लै लिया तां करके तुहानूं लग्गिया सब कुछ प्रतीत हो रहा दिखाई दे रहा। इस करके गुरबाणी जिहड़ी है सत संगत जी धर्म अर्थ काम मोख दी दाती है। गुरबाणी विच्चों सारियां दातां सानूं प्राप्त हुंदियां हन। ये वैसे बहुता जिक्र नहीं करन दी लोड़ सी पर मैं संखेप रूप दे विच तां ही जिक्र कीता कि थोड़ा बहुता संगतां दे अंदर गुरु की बाणी प्रति भावना श्रद्धा सत्कार विश्वास पैदा हुंदा रहे। आपां बाणी तो लांभे ना चले जाइए कोई दुख कोई संकट है गुरबाणी नाल जुड़ के आपां कट सकदे हां अपना। सो इस लई साध संगत जी भाई साहब ने दो किरतां जिहड़ियां दित्तियां सन ये उन्हां दा साडे उत्ते बहुत वड्डा परोपकार है। ये जिहड़े फिर गुरसिखां दी भगत माल भाई साहब ने रची ना इस भगत माल दे विच साध संगत जी सारे प्रसंग उन्हां ने विस्थार विच लिखे। फिर महापुरख ब्रह्म ज्ञानी कवि भाई संतोख सिंह जी ने वो सारे प्रसंगा नूं श्री गुरु नानक प्रकाश श्री गुरु प्रताप सूरज ग्रंथ दे विच अंकित किया। ये धन गुरु अर्जन देव जी दे सिखां दे प्रसंग हन जिवें उदों सिखां दी कल्याण होई जे आपां वी भाई इन्हां प्रसंगां दी शुभ सिक्ख्या विच्चों कोई ना कोई सतगुरु जी का उपदेश असी कमा लईए तो साढ़े उत्ते भी वैसी ही कृपा हो जाएगी। सो आओ मन बिरती नूं एकागर करके गुर इतिहास की कथा सरवण करो। एक बेरी सारे गज के आखो सतनाम श्री वाहेगुरु। सतनाम श्री वाहेगुरु साहिब जी। अनंत मुरारी सुमत महानी। बड़े सुमति दे दाते धन गुरु अर्जन देव साहब जी दे सिख और महान सिख श्रेष्ठ मत दे धारनी श्रेष्ठ गुणां दे धारनी शुभ मती नूं कमाउण वाले भाई मुरारी जी जो अनंत जाति विचों हन महापुरख सिख आत्म ज्ञानी। ये बड़े महापुरख आत्म ज्ञानी आत्म स्वरूप दा जिन्हों ज्ञान हो गया उन्हों आत्म ज्ञानी कहा जांदा है। पाप ब्रह्म ज्ञानी सिख सन नानो लटकन जात सुजाना। भाई नानो भाई लटकन बड़ी उच्ची जाति दे श्रेष्ठ सिख सन बिंदराओ सिख मिल कल्याणा। ये बिंदरा जाति दे विच्चों सन कईआं ने बिंदराए नाम सिख दा कल्प लिया पर नहीं ये बिंदरा जाति दे सिख सन भाई नानो लटकन
आलम चंद हांडा जो उचारा। और इसे तरह भाई कल्याण कल्याणा और भाई आलम चंद हांडा जाति विचों ये खत्रियां दियां जातियां हन। सात संगत जी वक् वक् थावां ते अज भी वेखण नूं पूर्ण रूप दे विच हिंदुस्तान विच मिलदियां। यूं भाई आलम चंद हांडा जाति दा सी तालवाड़ बहरो सह सारा। भाई सह सारा तालवाड़ जाति दे विचों सन। सब मिलकर जन मन जगियासी सारे मिलके इकट्ठे धन गुरु अर्जन देव जी दे चरणां विच आए है। इन्हां दे मन विच जगियासा आई है। वैसे तो जग्यासु उस नूं कहा जांदा है जग्यासा मिति इति जग्यासा जिहदे अंदर परमेश्वर की प्राप्ति की इच्छा पैदा हो गई उस नूं जग्यासु कहा जांदा। आसा जाग पैनी जग्यासा का अर्थ है आसा वो इच्छा वो संकल्प तुहाडे अंदर जाग पैना जिस संकल्प नाल वाहिगुरु की प्राप्ति हो जाए। शुभ गुणा नूं धारण करन वास्ते मन विच इच्छा पैदा हो जाए। जग्यासु दी बहुत वड्डी साधना है बड़ी कठिन साधना है। जग्यासु साधना करदा करदा ही अपने गुरु परमेश्वर दे तक पहुँच पाउंदा है। इस करके ये अपने हिरदे विच गुरु परमेश्वर वाहिगुरु की प्राप्ति की इच्छा लैके सारे मिलके सतगुरु जी दे दर्शन करन आए है। आपा महाराज दे चरणां च कोई दुनिया दे सुख लैण वास्ते आउंदा कोई मुक्ति लैण वास्ते आउंदा कोई शरीर दे कष्ट कट्टण वास्ते आउंदा पर परमेश्वर दी प्राप्ति दा इच्छक कोई विरला ही है जिहड़ा सतगुरु दे चरणां विच सतसंगत दे विच आउंदा है। इस लई इन्हां ने भाई केवल वाहिगुरु की प्राप्ति की जिज्ञासा इच्छा लेके आए हैं मिलके। आए श्री गुरु आए श्री अर्जन के पासी धन गुरु अर्जन देव साहब जी की हजूरी विच आए हैं दर्शन करन वास्ते। कर बंदन को अर्ज गुजारी सतगुरां नूं नमस्कार करके मत्था टेक के बेनती की अर्ज गुजारी है। गुरु गरीब निवाज मुरारी ए मोर हंकार रूप दैंत नूं कट्टण वाले जिहड़ा मुरारी शब्द है ना मोर दैंत नूं मारन तों परमेश्वर दा नाम भगवान दा नाम मुरारी पिया। और मोर सब तों वड्डा मोर दैंत की आ हंकार हंकार नालों वड्डा दैंत कोई नहीं। और हंकार रूप दैंत नूं कट्टण दी समर्था गुरु साहिब विच जां वाहिगुरु परमेश्वर विच है। इस करके भाई जिहड़ा हंकार रूप दैंत नूं कट्टण वाले गरीबां नूं नवाजण वाले हे मुरारी सतगुरु जी देहो उपदेश हर हो दुख भारा ऐसा उपदेश दियो अपने चरणां विच्चों जिहड़ा सब तों वड्डा भारी दुख है ਉਹ ਕੀ ਹੈ ਜੰਮਣ ਮਰਨ ਦਾ ਦੁੱਖ 84 ਲੱਖ ਜੂਨਾਂ ਦੇ ਵਿੱਚ ਪੈਣਾ ਇਸ ਤੋਂ ਵੱਡਾ ਦੁੱਖ ਕੋਈ ਨਹੀਂ ਹੈ। ਜੰਮਣ ਮਰਨ ਦਾ ਦੁੱਖ ਹੀ ਸਭ ਤੋਂ ਵੱਡਾ ਦੁੱਖ ਹੈ ਭਾਈ। ਇਸ ਕਰਕੇ ਮਹਾਰਾਜ ਇਹ ਜੰਮਣ ਮਰਨ ਦਾ ਜਿਹੜਾ ਵੱਡਾ ਭਾਰੀ ਦੁੱਖ ਹੈ ਇਹ ਸਾਡਾ ਨਾਸ ਹੋ ਜਾਏ ਮਿਟ ਜਾਵੇ। ਸ਼ਰਨ ਪਰੇ ਸਭ ਕਰੋ ਉਧਾਰਾ ਅਸੀਂ ਤੁਹਾਡੇ ਚਰਨਾਂ ਦੀ ਸ਼ਰਨ ਵਿੱਚ ਪੈ ਗਏ ਮਹਾਰਾਜ ਸਾਡਾ ਉਧਾਰ ਕਰ ਦਿਓ। ਸ਼੍ਰੀ ਸਤਿਗੁਰ ਜੀ ਬਾਕ ਪ੍ਰਕਾਸ਼ਾ ਇਹਨਾਂ ਉੱਤੇ ਕਿਰਪਾ ਕਰਨ ਵਾਸਤੇ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਆਪਣੇ ਪਾਵਨ ਮੁਖਾਰ ਬਿੰਦ ਤੋਂ ਬਚਨ ਪ੍ਰਗ ਪ੍ਰਕਾਸ਼ਿਆ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰੀਦਾ ਹੈ। ਫਿਰ ਭਾਈ ਸਤਿਗੁਰੂ ਜੀ ਦਾ ਹੁਕਮਨਾਮਾ ਸ਼੍ਰੀ ਮੁਖਵਾਕ ਆਪਾਂ ਲੈਂਦੇ ਹਾਂ। ਇਉਂ ਸਤਿਗੁਰੂ ਦੇ ਮੁੱਖ ਵਿੱਚੋਂ ਬਚਨ ਜਿਹੜੇ ਆ ਪ੍ਰਕਾਸ਼ਮਾਨ ਹੁੰਦੇ ਆ। ਉਹ ਪ੍ਰਕਾਸ਼ਮਾਨ ਕਿਉਂ ਹੈ ਜਦੋਂ ਬਚਨ ਸਿੱਖ ਦੇ ਹਿਰਦੇ ਵਿੱਚ ਜਾਂਦੇ ਆ ਉੱਥੇ ਐਸਾ ਪ੍ਰਕਾਸ਼ ਕਰ ਦਿੰਦੇ ਆ ਅਗਿਆਨ ਦੇ ਹਨੇਰੇ ਨੂੰ ਮੇਟ ਦਿੰਦੇ। ਇੰਨੇ ਗੁਰੂ ਦੇ ਬਚਨਾਂ ਦਾ ਪ੍ਰਕਾਸ਼ ਹੈ ਇੰਨਾ ਗੁਰੂ ਦੇ ਬਚਨਾਂ ਦੀ ਲੋ ਹੈ। ਇਸ ਕਰਕੇ ਸ੍ਰੀ ਮੁਖਵਾਕ ਬਚਨ ਸਤਿਗੁਰੂ ਜੀ ਨੇ ਆਪਣੇ ਮੁਖਾਰ ਬਿੰਦ ਤੋਂ ਕਹੇ ਕਰੋ ਸ਼ਬਦ ਕੋ ਨਿਤ ਅਭਿਆਸਾ ਸਿੱਖੋ ਜਿਹੜਾ ਗੁਰ ਸ਼ਬਦ ਤੁਹਾਨੂੰ ਗੁਰੂ ਘਰ ਵਿੱਚੋਂ ਮਿਲਿਆ ਹੈ ਨਾਮ ਇਸ ਦਾ ਅਭਿਆਸ ਕਰੋ। ਅਭਿਆਸ ਕੀ ਹੋਣਾ ਬਾਰ ਬਾਰ ਜਪਣਾ ਬਾਰ ਬਾਰ ਰਸਨਾ ਨਾਲ ਜਪੋ ਸੁਰਤ ਨਾਲ ਜਪੋ ਲਿਵ ਨਾਲ ਜਪੋ ਮਨ ਨਾਲ ਜਪੋ
ਸਵਾਸਾਂ ਵਿੱਚ ਮਨ ਵਿੱਚ ਲੇ ਵਿੱਚ ਸੁਰਤ ਵਿੱਚ ਸਿਮਰਨ ਹੁੰਦਾ ਔਰ ਰਸਨਾ ਨਾਲ ਜਪਣਾ ਹੁੰਦਾ। ਮਹਾਰਾਜ ਕਹਿੰਦੇ ਭਾਈ ਅਭਿਆਸ ਕਰੋ ਬਾਰ ਬਾਰ, ਅਭਿਆਸ ਤੋਂ ਬਿਨਾਂ ਗੱਲ ਨਹੀਂ ਬਣਦੀ ਹੈ। ਇਸ ਕਰਕੇ ਮਹਾਰਾਜ ਕਹਿੰਦੇ ਨਿਤਾ ਪ੍ਰਤੀ ਹਮੇਸ਼ਾ, ਇੱਕ ਦਿਨ ਨਹੀਂ ਨਿਤ ਦਾ ਅਰਥ ਹੁੰਦਾ ਹਰ ਰੋਜ਼, ਨਿਤਾ ਪ੍ਰਤੀ ਇਹ ਅਭਿਆਸ ਕਰੋ, ਗੁਰਸਿੱਖੋ ਗੁਰ ਸ਼ਬਦ ਦੇ ਅਭਿਆਸੀ ਬਣੋ। ਸਿੱਖ ਸੰਤਨ ਕੀ ਸੇਵਾ ਧਰੀਏ, ਜਿਹੜੇ ਗੁਰੂ ਕੇ ਸਿੱਖ ਹੋਣ, ਜਿਹੜੇ ਸੰਤ ਹੋਣ, ਉਹਨਾਂ ਦੀ ਸੇਵਾ ਕਰਨ ਵਾਸਤੇ ਆਪਣੇ ਹਿਰਦੇ ਵਿੱਚ ਭਾਵਨਾ ਧਾਰਨ ਕਰੋ, ਭਾਵ ਸੇਵਾ ਕਰਿਆ ਕਰੋ ਹਮੇਸ਼ਾ ਵਾਸਤੇ। ਸਤਨਾਮ ਕੋ ਸਿਮਰਨ ਕਰੀਏ, ਵਾਹਿਗੁਰੂ ਪਰਮੇਸ਼ਰ ਆ ਉਹਦੇ ਨਾਮ ਦਾ ਸਿਮਰਨ ਕਰਨਾ ਕਰੋ। ਸੁਨਤ ਗੁਰੂ ਤੇ ਸਭਨ ਬਖਾਨਾ, ਸਤਿਗੁਰੂ ਜੀ ਦਾ ਬਚਨ ਸੁਣ ਕੇ ਫੇਰ ਸਾਰਿਆਂ ਨੇ ਬੇਨਤੀ ਕੀਤੀ ਹੈ। ਹਮ ਜਬ ਸ਼ਬਦ ਸੁਣੈ ਦੇ ਕਾਨਾ, ਹੇ ਮਹਾਰਾਜ ਜਦੋਂ ਅਸੀਂ ਨਾ ਕੰਨ ਦੇ ਕੇ ਧਿਆਨ ਨਾਲ, ਦੇਖੋ ਧਿਆਨ ਬੜੀ ਵੱਡੀ ਸ਼ਕਤੀ ਦਾ ਇੱਕ ਕੇਂਦਰ ਮੰਨਿਆ ਜਾਂਦਾ ਹੈ। ਤੁਹਾਡਾ ਧਿਆਨ ਨਹੀਂ ਨਾ ਕਿਸੇ ਗੱਲ ਵਿੱਚ, ਬੰਦਾ ਸਾਰੀ ਦਿਹਾੜੀ ਬੋਲੀ ਜਾਵੇ, ਕੋਈ ਕਹੀ ਜਾਵੇ, ਤੁਹਾਨੂੰ ਸੁਣਿਆ ਵੀ ਉਹਦਾ ਕੋਈ ਅਸਰ ਨਹੀਂ ਹੋਏਗਾ, ਸੁਣਿਆ ਵੀ ਅਣਸੁਣਿਆ ਵਰਗਾ ਹੀ ਲੱਗੇਗਾ। ਤੇ ਜੇ ਤੁਹਾਡੀ ਬਿਰਤੀ ਇਕਾਗਰ ਹੈ, ਧਿਆਨ ਜੁੜਿਆ ਹੋਇਆ ਹੈ, ਤਾਂ ਜੋ ਜੋ ਬਚਨ ਤੁਸੀਂ ਸੁਣੋਗੇ ਇੱਕ ਇੱਕ ਤੁਹਾਨੂੰ ਚੇਤੇ ਹੋ ਜਾਂਦਾ, ਚੇਤੇ ਵਿੱਚ ਵਸ ਜਾਣਾ ਕਿਸੇ ਸ਼ਬਦ ਨੇ, ਇਹ ਧਿਆਨ ਦੁਆਰਾ ਹੀ ਸਾਰੀ ਪ੍ਰਕਿਰਿਆ ਹੁੰਦੀ ਹੈ। ਇਸ ਕਰਕੇ ਮਹਾਰਾਜ ਕਹਿੰਦੇ ਭਾਈ ਜਿਹੜਾ ਗੁਰ ਸ਼ਬਦ ਹੈ ਨਾ, ਇਹਦਾ ਇਕੱਲਾ ਜ਼ੁਬਾਨ ਨਾਲ ਹੀ ਨਾ ਜਾਪ ਕਰੀ ਜਾਇਆ ਕਰੋ, ਇਹ ਕਹਿਣ ਲੱਗੇ ਹਮ ਜਬ ਸ਼ਬਦ ਸੁਣੈ ਦੇ ਕਾਨਾ। ਹਾਂਜੀ, ਕਹਿੰਦੇ ਜਦੋਂ ਅਸੀਂ ਮਹਾਰਾਜ ਕੰਨ ਦੇ ਕੇ ਪੂਰੇ ਧਿਆਨ ਨਾਲ ਸ਼ਬਦ ਨੂੰ ਸੁਣਦੇ ਹਾਂ, ਜਿਹੜਾ ਗੁਰ ਸ਼ਬਦ ਅਸੀਂ ਰਸਨਾ ਨਾਲ ਬੋਲਦੇ ਹਾਂ, ਗੁਰਸਿੱਖ ਨੇ ਮੂਲ ਮੰਤਰ ਬੋਲਿਆ, ਰਸਨਾ ਨਾਲ ਉਚਾਰਿਆ, ਵਾਹਿਗੁਰੂ ਮੰਤਰ ਉਚਾਰਿਆ, ਕੰਨ ਦੇ ਕੇ ਸੁਣਿਓ, ਬੜਾ ਸਮਾਂ ਲੱਗ ਜਾਂਦਾ ਔਰ ਸੁਣਨ ਨਾਲ ਹੀ ਮਨ ਦੀ ਬਿਰਤੀ ਜੁੜਦੀ ਹੈ ਸ਼ਬਦ ਵਿੱਚ, ਇਕਾਗਰਤਾ ਤਾਂ ਹੀ ਆਉਂਦੀ ਹੈ। ਧੁਨ ਮੈਂ ਧਿਆਨ ਧਿਆਨ ਮੈਂ ਜਾਣਿਆ ਗੁਰਮੁਖ ਅਕਥ ਕਹਾਣੀ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਚਾਰ ਪੌੜੀਆਂ ਸ੍ਰੀ ਜਪਜੀ ਸਾਹਿਬ ਵਿੱਚ ਸਰਬਣ ਦੇ ਮਹਾਤਮ ਦੀਆਂ ਉਚਾਰੀਆਂ। ਇੱਕ ਜੇ ਇੱਕ ਨਾਲ ਹੀ ਗੱਲ ਬਣਦੀ ਹੁੰਦੀ ਤਾਂ ਇੱਕੋ ਇੱਕੋ ਵੇਰੀ ਕਹਿ ਦਿੰਦੇ, ਚਾਰ ਪੌੜੀਆਂ ਸਰਬਣ ਦੀਆਂ ਉਚਾਰੀਆਂ ਸਤਿਗੁਰੂ ਜੀ ਨੇ, ਔਰ ਫਲ ਵੀ ਦੱਸਿਆ ਵੀ ਜਿਹੜਾ ਗੁਰਸਿੱਖ ਪੂਰੀ ਮਨ ਦੀ ਬਿਰਤੀ ਨੂੰ ਇਕਾਗਰ ਕਰਕੇ ਬਾਣੀ ਨੂੰ ਸੁਣ ਲੈਂਦਾ, ਨਾਮ ਅਭਿਆਸ ਨੂੰ ਸੁਣਦਾ ਹੈ, ਐਨ ਜੋ ਮੁੱਖੋਂ ਬੋਲਿਆ ਇੱਕ ਇੱਕ ਸ਼ਬਦ ਕੰਨਾਂ ਨਾਲ ਸੁਣ ਲਵੇ, ਉਹਦੇ ਉੱਤੇ ਦੋ ਵੱਡੀਆਂ ਬਖਸ਼ਿਸ਼ਾਂ ਹੁੰਦੀਆਂ। ਨਾਨਕ ਭਗਤਾ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ, ਤਿੰਨ ਬਖਸ਼ਿਸ਼ਾਂ। ਇੱਕ ਤਾਂ ਉਹਦੇ ਅੰਦਰ ਭਗਤੀ ਦਾ ਖੇੜਾ ਪੈਦਾ ਹੋ ਜਾਂਦਾ, ਐਨ ਮਨ ਖਿੜ ਜਾਂਦਾ, ਉਹਦਾ ਰੋਮ ਰੋਮ ਖਿੜ ਜਾਂਦਾ। ਦੂਜਾ ਉਹਦੇ ਦੁੱਖ ਵੀ ਨਾਸ ਹੋ ਜਾਂਦੇ ਆ, ਤੀਜਾ ਉਹਦੇ ਪਾਪ ਵੀ ਮਿਟ ਜਾਂਦੇ। ਇੰਨਾ ਸਰਵਣ ਦਾ ਮਹਾਤਮ ਦੱਸਿਆ ਗੁਰਬਾਣੀ ਦੇ ਵਿੱਚ, ਨਾਮ ਦਾ ਮਹਾਤਮ ਗੁਰਬਾਣੀ ਵਿੱਚ ਹੋਰ ਥਾਵਾਂ ਤੇ ਵੀ ਵਰਣਨ ਹੈ। ਨਾ ਇਹ ਸੁਣਿਆ ਮਨ ਸਿੱਧ ਹੈ, ਇੱਦਾਂ ਦੀਆਂ ਪੰਕਤੀਆਂ ਸਾਰੀਆਂ ਆਉਂਦੀਆਂ ਹਨ ਕਿ ਨਾਮ ਨੂੰ ਸੁਣ ਕੇ ਭਾਈ ਸਾਰੀਆਂ ਰਿੱਧੀਆਂ ਸਿੱਧੀਆਂ ਸਭ ਪ੍ਰਾਪਤ ਹੋ ਜਾਂਦੀਆਂ ਹਨ। ਨਾਮ ਨੂੰ ਸੁਣ ਕੇ ਆਨੰਦ ਪ੍ਰਾਪਤ ਹੋ ਜਾਂਦਾ ਹੈ, ਨਾਮ ਨੂੰ ਸੁਣ ਕੇ ਦੁੱਖ ਕੱਟੇ ਜਾਂਦੇ ਹੈ, ਨਾਮ ਨੂੰ ਸੁਣ ਕੇ ਸਰੀਰ ਦੇ ਰੋਗ ਵੀ ਕੱਟੇ ਜਾਂਦੇ ਹੈ, ਔਰ ਸਤਿਗੁਰੂ ਜੀ ਫਰਮਾਨ ਕਰਦੇ ਹੈ ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਜਿਹਨਾਂ ਨੇ ਸੱਚੀ ਬਾਣੀ ਸੁਣ ਲਈ ਨਾ, ਧਿਆਨ ਪੂਰਵਕ ਸੁਣ ਲਈ, ਉਹਨਾਂ ਦੇ ਦੁੱਖ ਪਾਪ ਸਾਰੇ ਕੱਟੇ ਜਾਂਦੇ ਆ। ਇਸ ਕਰਕੇ ਬਾਣੀ ਨੂੰ ਕੰਨਾਂ ਨਾਲ ਸੁਣਨਾ ਇਹ ਅਵਸਥਾ ਹੈ। ਧੁਨ ਮੈਂ ਧਿਆਨ ਧਿਆਨ ਮੈਂ ਜਾਣਿਆ ਗੁਰਮੁਖ ਅਕਥ ਕਹਾਣੀ। ਫੋਟੋ ਦਾ ਧਿਆਨ ਕਰਨ ਦੀ ਤਾਂ ਲੋੜ ਹੈ ਨਾ, ਜੇ ਪਰਮੇਸ਼ਰ ਨੇ ਕੰਨ ਨਾ ਲਾਏ ਹੋਣ ਤੁਹਾਡੇ। ਸਤਿਗੁਰੂ ਜੀ ਨੇ ਸੁਖੈਨ ਸਾਧਨ ਦੱਸ ਦਿੱਤਾ ਕਿ ਭਾਈ
तू बाणी दी जड़ी धुन बोलदा ना रसना नाल उचारदा इस धुन विच ध्यान दे पाव ध्यान की देना सुनना कर जदों तू एक एक अखर सुनेगा गुर शब्द दा बाणी दा ता अखथ कहानी जिस वाहिगुरु परमेश्वर दी आ ओ तेनू प्राप्त हो जाएगा इन्ना फल सरवण करन दा मन दी एकाग्रता बनाउणी सरवण द्वारा बनेगी जे सुनदे नहीं तां जिन्ना मर्जी जपी जाओ एकाग्रता नहीं बनती एकाग्रता तो बिना अगे रस नहीं आउंदा आनंद नहीं आउंदा आनंद आए तो बिना मन कदे शांत नहीं हुंदा बाणी पढ़ के सुन के जदों मन विच जाके बाणी वसदी है ना फिर ऐन मन तरोताजा हो जांदा हल्का फुल वर्गा हो जांदा ऐन शांति दे विच आके मन टिक जांदा उहदे विचों फिर रस पैदा हुंदा आनंद प्राप्त हुंदा इस करके भाई ए सिख कहंदे महाराज जदों कन दे के शब्द नूं सुनदे हां फिर वाहिगुरु दा सिमरन करदिआं मन निमर नीमा हुंदा है मन झुक जांदा किधर नूं झुकदा गुरु दी तरफ झुक जांदा निबड़ा की है गुरु वल नूं झुक जाणा गुरु वल नूं नीमा होण दा मतलब की है संगत जी के पाप विकार औगुण छड देने शुभ गुणा नूं धारण करना ए गुरु वल झुकना हुंदा सत संतोख दया धर्म धीरज ए गुण जदों मन विच आ जांदे आ तां समझ लो मन झुक गया गुरु वल सेवा विच प्रेम पैदा हो गया सेवा करन लग पिया कहिंदे मन झुक गया दा गुरु वल बाणी पढ़न लग पिया मन झुक गया गुरु वल सिमरन अभ्यास करन लग पिया मन झुक गया गुरु वल संगत विच आउंदा है तां समझ लो मन गुरु विच झुक गया गुरु वल झुक गया इधर लग गया इधर आ गया है गुरु दी तरफ परमेश्वर दी तरफ झुकण नाल ना जीवन विच परम आनंद प्राप्त हुंदा दुनिया वल झुक के देख लो दुखी दुख है दुखी दुनी सहेड़ी है जाए तो लगे दुख दुनिया दे किसे पदार्थ वल भी झुक के वेख लो कोई वड्डे तो वड्डा साधक साधना करदा उहदे मन विच कोई पदार्थ दी इच्छा आउंदी है मन उधर नूं झुकदा ना उहदा उहदे मन विच कल्पना पैदा हो जांदी है उहदी शांति भंग हो जांदी है वो कल्पना मन नूं इन्ना तड़फा दिंदी है वो फुरना वो कामना पूरी नहीं होंदी फिर उस कल्पना दे वहन दे विच ही जगियासु बह जांदा गुरु वल झुक लै गुरु दी तरफ तुर पै आपे सब कुछ मगर मगर आ जाएगा तेरे सूरज वल नूं मुख करके तुरीए बड़ा सादा प्रमाण हर एक ही दंदा सियाणा सुमतिवान जिहड़ा हुंदा वो बड़ा सोहना ये प्रमाण दंदे आ कहिंदे सूरज वल मुख करिए परछावा मगर मगर तुरिया आउंदा सूरज वल पिठ करके तुरो परछावा अगे ते तुसी पिछे इवें कहिंदे संसार दे सुख माया पदार्थ ये परमेश्वर दी छाया है प्रभु दी जिहड़ी ये शाम नहीं है जिवें आपां कहिंदे नहीं वी मर्द दी माया बिरख दी छाया मर्द दी जिहड़ी माया ये छां मन्नी है जिवें शरीर दी छां तुहाडे नाल नाल चलदी है ना परछावां इवें परमेश्वर दा नाम जिहड़ा वाहिगुरु दी भगती है संसार दे सुख संसार दी माया दौलत ये सारे नाम दी छां भाई जे गुरु साहब परमेश्वर वल मुख करके तुरीए गुरु वल नूं झुकीए तुरना की है बाणी सिमरन अभ्यास विच लगना तो मगर मगर आपे तुरिया आउंदा सब कुछ गुरसिखां दे मगर मगर और जे गुरु वल पिठ करिए परमेश्वर वल पिठ करके तुरीए परछावा अगे दौड़ेगा तुसी पिछे रह जाओगे जिवें ये बड़ा आश्चर्य है परछावा कदे हाथ विच नहीं आएगा लख जतन करके देख लो प्रैक्टिकल करके देख लो
ਪਰਛਾਵਾਂ ਪੜੋਗੇ ਨਾ ਆਪਣੀ ਛਾਇਆ ਜਿਹੜੀ ਛਾਂ ਹੁੰਦੀ ਹੈ ਪਰਛਾਵਾਂ ਉਹ ਤੁਹਾਡੇ ਹੱਥ ਵਿੱਚ ਨਹੀਂ ਆਉਂਦਾ। ਕਹਿੰਦੇ ਸਾਰੀ ਜ਼ਿੰਦਗੀ ਭਟਕੀ ਜਾ ਗੁਰੂ ਵੱਲ ਪਿੱਠ ਕਰਕੇ ਤੁਰ, ਪਰਮੇਸ਼ਰ ਵੱਲ ਪਿੱਠ ਕਰਕੇ ਤੁਰ, ਭਟਕਣਾ ਹੀ ਰਹਿ ਜਾਣੀਆਂ, ਹੱਥ ਵਿੱਚ ਪੱਲੇ ਕੁਝ ਨਹੀਂ ਆਉਣਾ। ਇਹ ਛਾਇਆ ਪਰਮੇਸ਼ਰ ਦੀ ਹੈ, ਮਾਇਆ ਜਿਹੜੀ ਹੈ ਉਹਦੀ ਛਾਂ ਹੈ, ਪਰਛਾਵਾਂ ਹੈ। ਜੇ ਉਹਨੂੰ ਉੱਧਰ ਨੂੰ ਤੁਰੇਗਾ ਤੇਰੇ ਮਗਰ ਮਗਰ ਸਾਰਾ ਕੁਝ ਹੀ ਤੁਰਿਆ ਆਏਗਾ। ਇਸ ਕਰਕੇ ਮਹਾਰਾਜ ਕਹਿੰਦੇ ਆ ਜਾਮਾ ਨਿਮਰ ਸਿਮਰ ਸਤਨਾਮ, ਕਿ ਮਹਾਰਾਜ ਜਦੋਂ ਸਿਮਰਨ ਕਰੀਦਾ ਨਾ ਮਨ ਨਿਭ ਜਾਂਦਾ, ਮਨ ਗੁਰੂ ਦੀ ਤਰਫ ਨੂੰ ਝੁੱਕ ਜਾਂਦਾ, ਝੁਕਿਆ ਹੀ ਸਭ ਕੁਝ ਪ੍ਰਾਪਤ ਹੁੰਦਾ ਸਾਧ ਸੰਗਤ ਜੀ, ਬਿਨਾਂ ਝੁਕੇ ਤੋਂ ਕੁਝ ਨਹੀਂ ਮਿਲਦਾ। ਇੱਕ ਬੜੀ ਸੁਣੀ ਬੜੀ ਸੁੰਦਰ ਗਾਥਾ ਸਿਮਰਤੀਆਂ ਵਿੱਚ ਆਉਂਦੀ ਹੈ। ਕਹਿੰਦੇ ਇੱਕ ਵਾਰੀ ਨਦੀ ਦੇ ਪ੍ਰਵਾਹ ਦੇ ਵਿੱਚ ਪਾਣੀ ਦਾ ਹੜ੍ਹ ਆ ਗਿਆ, ਔਰ ਹੜ੍ਹ ਵੀ ਇੰਨਾ ਜ਼ੋਰ ਦੀ ਆਇਆ ਨਾ ਜਿੰਨੇ ਕੰਢਿਆਂ ਤੇ ਬਿਰਛ ਲੱਗੇ ਹੋਏ ਸਨ ਸਾਰਿਆਂ ਨੂੰ ਜੜ੍ਹਾਂ ਤੋਂ ਪੁੱਟ ਕੇ ਲੈ ਗਿਆ, ਕੋਈ ਵੀ ਸਾਬਤ ਨਾ ਬਚਿਆ। ਕੇਵਲ ਬੈਂਤ ਜਿਹੜਾ ਬਾਂਸ ਹੁੰਦਾ ਨਾ ਉਸ ਦਾ ਬੂਟਾ ਹੀ ਖੜਾ ਰਹਿ ਗਿਆ, ਬਾਕੀ ਸਭ ਪੁੱਟੇ ਗਏ। ਉਹ ਸਿਆਣੇ ਪੁਰਸ਼ ਨੇ ਜਾ ਕੇ ਉਸ ਬਾਂਸ ਨੂੰ ਪੁੱਛਿਆ, ਕਹਿਣ ਲੱਗਾ ਹੇ ਬਾਂਸ, ਇਸ ਨਦੀ ਦੇ ਹੜ੍ਹ ਦੇ ਪਾਣੀ ਨੇ ਸਾਰੇ ਰੁੱਖ ਜੜ੍ਹਾਂ ਤੋਂ ਪੁੱਟ ਦਿੱਤੇ, ਤੂੰ ਕਿਉਂ ਨਹੀਂ ਪੁੱਟਿਆ ਗਿਆ, ਤੂੰ ਸਹੀ ਸਲਾਮਤ ਕਿਉਂ ਹੈ? ਉਹ ਕਹਿੰਦਾ ਜਦੋਂ ਪਾਣੀ ਦਾ ਬੜੀ ਜ਼ੋਰ ਦੀ ਹੜ੍ਹ ਆਇਆ ਮੈਂ ਉਹਦੇ ਸਾਹਮਣੇ ਝੁੱਕ ਗਿਆ, ਉਹਦੇ ਸਾਹਮਣੇ ਝੁਕਣ ਨਾਲ ਪਾਣੀ ਮੇਰੇ ਉੱਤੋਂ ਦੀ ਲੰਘ ਗਿਆ। ਜੇ ਕਹਿੰਦਾ ਇਹਨਾਂ ਹੰਕਾਰੀਆਂ ਦੀ ਤਰ੍ਹਾਂ ਮੈਂ ਆਕੜ ਕੇ ਖੜਾ ਰਹਿੰਦਾ ਨਾ ਜਿਵੇਂ ਇਹ ਹੰਕਾਰ ਵਿੱਚ ਖੜੇ ਸਨ ਤਾਂ ਮੇਰਾ ਵੀ ਨਾਮੋ ਨਿਸ਼ਾਨ ਨਹੀਂ ਇੱਥੋਂ ਲੱਭਣਾ ਸੀ, ਮੈਨੂੰ ਵੀ ਜੜ੍ਹਾਂ ਤੋਂ ਪੁੱਟ ਕੇ ਲੈ ਜਾਣਾ ਸੀ, ਝੁਕਣ ਕਰਕੇ ਮੈਂ ਆਪਣੀ ਹੋਂਦ ਹਸਤੀ ਨੂੰ ਬਚਾ ਸਕਿਆ। ਦੇਖੋ ਕਿੰਨੀਆਂ ਸੋਹਣੀਆਂ ਬੜੀਆਂ ਸਿਧਾਂਤ ਪੂਰਕ ਉਦਾਹਰਣਾਂ ਹੁੰਦੀਆਂ ਇਹਨਾਂ ਗ੍ਰੰਥਾਂ ਦੇ ਵਿੱਚ। ਵਿੱਦਿਆ ਪ੍ਰਾਪਤੀ ਵਿੱਚ ਧਾਰਮਿਕ ਗ੍ਰੰਥਾਂ ਦਾ ਅਧਿਐਨ ਬਹੁਤ ਜ਼ਰੂਰ ਕਰਨਾ ਚਾਹੀਦਾ, ਸਾਰਿਆਂ ਨੂੰ ਵਿੱਦਿਆ ਪੜ੍ਹਨੀ ਚਾਹੀਦੀ ਹੈ। ਜਥੇ ਦੇ ਸਿੰਘਾਂ ਨੂੰ ਬੇਨਤੀ ਕਰਾਂਗਾ ਕਿ ਵਿੱਦਿਆ ਵੱਧ ਤੋਂ ਵੱਧ ਪੜ੍ਹਿਆ ਕਰੋ, ਪ੍ਰੇਮ ਨਾਲ ਪੜ੍ਹੋ, ਅਭਿਆਸ ਕਰੋ। ਹੁਣ ਤਾਂ ਬੜੀ ਗੁਰੂ ਸਾਹਿਬ ਦੀ ਕਿਰਪਾ ਮਹਾਂਪੁਰਖਾਂ ਦੀ ਅਸੀਸ ਹੋਈ ਹੈ, ਕਿੰਨੇ ਕਿੰਨੇ ਵਿਦਵਾਨ ਤੁਹਾਡੇ ਕੋਲ ਜਥੇ ਦੇ ਵਿੱਚ ਹਨ। ਗਿਆਨੀ ਗੁਰਸੇਵਕ ਸਿੰਘ ਜੀ, ਸਤਿਕਾਰਯੋਗ ਗਿਆਨੀ ਜੀਵਾ ਸਿੰਘ ਜੀ ਔਰ ਭਾਈ ਮੇਜਰ ਸਿੰਘ ਜੀ, ਹੋਰ ਜਿੰਨੇ ਵੀ ਸਾਰੇ ਸਿੰਘ ਹੈ, ਭਗਤ ਜੀ ਹੈ, ਬਾਬਾ ਧਰਮ ਸਿੰਘ ਜੀ ਹੈ। ਸੋ ਭਾਈ ਵਿੱਦਿਆ ਪੜ੍ਹੋ ਔਰ ਇੰਨੀ ਵਿੱਦਿਆ ਗ੍ਰਹਿਣ ਕਰੋ, ਇਹਨਾਂ ਵਿੱਦਿਆ ਨੂੰ ਗੁਰਮਤਿ ਦੀ ਵਿੱਦਿਆ ਦੇ ਨਾਲ ਨਾਲ ਦੂਸਰੇ ਗ੍ਰੰਥਾਂ ਦਾ ਅਧਿਐਨ ਕਰੋ, ਐਨ ਖਜ਼ਾਨਾ ਭਰ ਲਓ ਆਪਣਾ। ਪਤਾ ਲੱਗੇ ਵੀ ਟਕਸਾਲ ਦੇ ਸਿੰਘ ਬੜੀ ਮਿਹਨਤ ਕਰਕੇ ਵਿੱਦਿਆ ਹਾਸਲ ਕਰ ਰਹੇ ਹੈ। ਬੜਾ ਸੋਹਣਾ ਲਿਖਿਆ, ਵਿੱਦਿਆ ਤਬਲਗ ਪੜ੍ਹੋ ਜਬਲਾ ਘੱਟ ਮੈਂ ਪ੍ਰਾਨ, ਜਹ ਧਨੀ ਪਹੁੰਚੇ ਨਹੀਂ ਤੈ ਪਹੁੰਚੇ ਵਿਦਵਾਨ। ਧਨੀ ਬੰਦੇ ਦੀ ਉੱਥੇ ਪਹੁੰਚ ਨਹੀਂ ਹੋ ਸਕਦੀ ਭਾਵੇਂ ਸਾਰੀ ਦੁਨੀਆ ਦਾ ਅਮੀਰ ਕਿਉਂ ਨਾ ਹੋਵੇ, ਜਿੱਥੇ ਵਿਦਵਾਨ ਚਲਿਆ ਜਾਂਦਾ। ਵਿਦਵਾਨ ਦਾ ਬਹੁਤ ਸਤਿਕਾਰ ਹੈ, ਵਿੱਦਿਆ ਬੰਦੇ ਨੂੰ ਬਹੁਤ ਉੱਚੇ ਦਰਜੇ 'ਤੇ ਲੈ ਜਾਂਦੀ ਹੈ। ਇਸ ਕਰਕੇ ਦੁਨੀਆ ਦਾ ਸਭ ਤੋਂ ਵੱਡਾ ਧਨਾਢ ਬੰਦਾ ਬਿਲ ਗੇਟਸ ਹੈ ਅਮੈਰੀਕਾ ਵਿੱਚ, ਔਰ ਬੜਾ ਧਰਮੀ ਮਨੁੱਖ ਹੈ, ਬੜਾ ਧਰਮੀ ਦਾਨੀ ਹੈ ਸਾਧ ਸੰਗਤ ਜੀ, ਪਰ ਉਹ ਇਸ ਜਗ੍ਹਾ 'ਤੇ ਕਿਵੇਂ ਪਹੁੰਚਿਆ? ਉਹਨੇ ਵਿੱਦਿਆ ਦੇ ਸਿਰ 'ਤੇ ਪੜ੍ਹ ਕੇ ਖੋਜ ਕੀਤੀ, ਉਸ ਵਿੱਚੋਂ ਉਹਨੂੰ ਸਭ ਕੁਝ ਪ੍ਰਾਪਤ ਹੋਇਆ। ਇਕੱਲਾ ਧਨ ਕਰਕੇ ਨਹੀਂ ਉਹ ਪਹੁੰਚਿਆ ਐਡੀ ਵੱਡੀ ਥਾਂ 'ਤੇ ਕਿ ਉਹਨੂੰ ਧਨ ਨੇ ਉੱਥੇ ਪਹੁੰਚਾ ਤਾ, ਉਹ ਵਿੱਦਿਆ ਦੇ ਮਾਧਮ ਨਾਲ ਉੱਥੇ ਪਹੁੰਚਿਆ ਹੈ। ਇਸ ਕਰਕੇ ਵਿੱਦਿਆ ਪੜ੍ਹਨੀ ਚਾਹੀਦੀ ਹੈ, ਵਿੱਦਿਆ ਦੇ ਵਿੱਚ ਬਹੁਤ ਕੁਝ, ਨਾਲੇ ਜਿਹੜੀ ਗੁਰਮਤਿ ਦੀ ਵਿੱਦਿਆ ਧਾਰਮਿਕ ਵਿੱਦਿਆ ਤਾਂ ਪਰਮੇਸ਼ਰ ਦਾ ਰੂਪ ਮੰਨੀ ਗਈ ਹੈ, ਪਰਮੇਸ਼ਰ ਦੇ ਬਹੁਤ ਰੂਪਾਂ ਦੇ ਵਿੱਚੋਂ ਧਾਰਮਿਕ ਵਿੱਦਿਆ ਵੀ ਇੱਕ ਪਰਮੇਸ਼ਰ ਦਾ ਰੂਪ ਮੰਨਿਆ ਗਿਆ ਹੈ। ਸੰਸਾਰ ਦੀ ਕਲਿਆਣ ਧਾਰਮਿਕ ਵਿੱਦਿਆ ਦੁਆਰਾ ਹੀ ਹੋ ਸਕਦੀ ਹੈ। ਇਸ ਕਰਕੇ ਕਹਿੰਦਾ ਵੀ ਮੈਂ ਤਾਂ ਬਚ ਗਿਆ, ਮੈਂ ਝੁੱਕ ਗਿਆ। ਜਿਹੜਾ ਗੁਰੂ ਦੇ ਦਰ ਵੱਲ ਨੂੰ ਝੁੱਕ ਗਿਆ ਉਹ ਬਚ ਗਿਆ, ਜਿਹੜਾ ਗੁਰੂ ਵੱਲ ਨਹੀਂ ਝੁੱਕਿਆ ਹੰਕਾਰ ਵਿੱਚ ਆਕੜ ਕੇ ਖਲੋਤਾ ਰਿਹਾ ਨਾ ਉਹ ਟੁੱਟ ਜਾਂਦਾ।
ਉਹਦੀ ਹੋਂਦ ਹਸਤੀ ਸਮਾਪਤ ਹੋ ਜਾਂਦੀ ਹੈ, ਉਹਦੀ ਹੋਂਦ ਨਹੀਂ ਰਹਿੰਦੀ ਸੰਸਾਰ ਵਿੱਚ। ਝੁਕਣ ਵਾਲੇ ਨੂੰ ਸਭ ਕੁਝ ਪ੍ਰਾਪਤ ਹੋ ਜਾਂਦਾ ਹੈ। ਮਿੱਠਤ ਨੀਵੀਂ ਨਾਨਕਾਂ ਗੁਣ ਚੰਗਿਆਈਆਂ ਤਤ। ਜਥੇਦਾਰ ਬਾਬਾ ਗੁਰਦਿਆਲ ਸਿੰਘ ਜੀ ਨੇ ਮਹਾਂਪੁਰਖ ਬ੍ਰਹਮ ਗਿਆਨੀ ਸੰਤ ਬਾਬਾ ਸੁੰਦਰ ਸਿੰਘ ਜੀ ਨੂੰ ਭਿੰਡਰਾਂ ਵਾਲਿਆਂ ਨੂੰ ਪੁੱਛਿਆ ਸੀ ਕਿ ਮਹਾਰਾਜ ਮਹਾਂਪੁਰਖੋ ਨੀਤੀ ਦਾ ਬਚਨ ਕੋਈ ਇੱਕ ਦੱਸ ਦਿਓ। ਉਹਨਾਂ ਦਾ ਰਾਜਨੀਤੀ ਦੇ ਵਿੱਚ ਬੜਾ ਲਗਾਅ ਸੀ। ਜਦੋਂ ਮੁਲਤਾਨ ਜੇਲ੍ਹ ਵਿੱਚ ਰਹੇ ਉਹਨਾਂ ਨੇ ਮਾਸਟਰ ਤਾਰਾ ਸਿੰਘ ਜੀ ਨੂੰ ਔਰ ਇਸੇ ਤਰ੍ਹਾਂ ਪ੍ਰਿੰਸੀਪਲ ਗੰਗਾ ਸਿੰਘ ਵੱਡੇ ਵੱਡੇ ਜਿਹੜੇ ਵਿਦਵਾਨ ਸਨ ਇਹਨਾਂ ਸਾਰਿਆਂ ਨੂੰ ਉਹਨਾਂ ਨੇ ਗੁਰਬਾਣੀ ਦੇ ਅਰਥ ਪੜ੍ਹਾਏ ਸਨ। ਐਡਾ ਵੱਡਾ ਉਹਨਾਂ ਦਾ ਪਰਉਪਕਾਰ ਸੀ। ਔਰ ਜਦੋਂ ਸ਼੍ਰੋਮਣੀ ਕਮੇਟੀ ਬਣੀ ਸਭ ਤੋਂ ਪਹਿਲਾਂ ਜਗਰਾਉਂ ਹਲਕੇ ਵਿੱਚੋਂ ਉਹਨਾਂ ਨੂੰ ਆਪਣੇ ਆਪ ਹੀ ਸੰਗਤਾਂ ਨੇ ਬਿਨਾਂ ਵੋਟਾਂ ਤੋਂ ਮੈਂਬਰ ਚੁਣ ਲਿਆ ਸੀ। ਬੜੀ ਕਰਨੀ ਵਾਲੀ ਆਤਮਾ ਸਨ, ਬੜੇ ਨਾਮ ਅਭਿਆਸੀ ਸਨ। ਉਹਨਾਂ ਨੇ ਸੰਤਾਂ ਨੂੰ ਪੁੱਛਿਆ ਕਿ ਮਹਾਰਾਜ ਨੀਤੀ ਦਾ ਕੋਈ ਬਚਨ। ਕਹਿੰਦੇ ਜਥੇਦਾਰਾ ਇਹ ਪੰਕਤੀ ਨਾ ਕਦੇ ਭੁੱਲੀ, ਜੀਵਨ ਵਿੱਚ ਕਦੇ ਮਾਰ ਨਹੀਂ ਖਾਵੇਂਗਾ। ਮਿੱਠਤ ਨੀਵੀ ਨਾਨਕਾ ਗੁਣ ਚੰਗਿਆਈਆਂ ਤਤ। ਸਾਰੇ ਗੁਣਾਂ ਦਾ ਸਾਰੀਆਂ ਚੰਗਿਆਈਆਂ ਦਾ ਇੱਕੋ ਹੀ ਤੱਤ ਹੈ ਕਿ ਨਿਭ ਕੇ ਰਹੀ ਇਹਦੇ ਵਿੱਚ ਸਭ ਤੋਂ ਵੱਡੀ ਮਿਠਾਸ ਹੈ। ਕਹਿੰਦੇ ਨੀਤੀ ਦਾ ਬਚਨ ਹੈ, ਜੇ ਝੁੱਕੇ ਰਵੇਂਗਾ ਨਿਮਰਤਾ ਰੱਖੇਗਾ ਜੋ ਮਰਜ਼ੀ ਹਾਸਲ ਕਰ ਲਵੇਗਾ। ਸਾਰੇ ਸਿਧਾਂਤ ਗੁਰਬਾਣੀ ਵਿੱਚ ਹੀ ਰੱਖੇ ਹੋਏ ਹੈ। ਹੰਕਾਰੀ ਬੰਦਾ ਜ਼ਿੰਦਗੀ ਵਿੱਚ ਕਦੇ ਕੁਝ ਨਹੀਂ ਪ੍ਰਾਪਤ ਕਰ ਸਕਦਾ, ਨਿਮਰਤਾ ਵਾਲਾ ਹੀ ਸਭ ਕੁਝ ਜੀਵਨ ਵਿੱਚੋਂ ਲੈ ਸਕਦਾ। ਹੰਕਾਰੀ ਨੂੰ ਕਦੇ ਕੁਝ ਪ੍ਰਾਪਤ ਹੋਇਆ ਨਹੀਂ ਦੇਖਿਆ, ਹੰਕਾਰੀ ਖਾਲੀ ਰਹਿ ਜਾਂਦਾ ਔਰ ਨਿਮਰਤਾਵਾਨ ਸਭ ਕੁਝ ਪ੍ਰਾਪਤ ਕਰਕੇ ਲੈ ਜਾਂਦਾ। ਨਿਮਰਤਾ ਗੁਰੂ ਅੰਗਦ ਦੇਵ ਜੀ ਦੇ ਹਿਰਦੇ ਵਿੱਚ ਸੀ, ਗੁਰਤਾ ਗੱਦੀ ਦੀ ਦਾਤ ਪ੍ਰਾਪਤ ਹੋ ਗਈ। ਨਿਮਰਤਾ ਧੰਨ ਗੁਰੂ ਅਮਰਦਾਸ ਜੀ ਦੇ ਹਿਰਦੇ ਵਿੱਚ ਸੀ। ਧੰਨ ਗੁਰੂ ਰਾਮਦਾਸ ਜੀ ਦਾ ਸਾਰਾ ਇਤਿਹਾਸ ਪੜ੍ਹ ਲਓ, ਧੰਨ ਗੁਰੂ ਅਰਜਨ ਦੇਵ ਜੀ ਦਾ, ਵਿਆਖਿਆ ਦਾ ਸਮਾਂ ਨਹੀਂ। ਅਤੇ ਸਤਿਗੁਰੂ ਮਹਾਰਾਜ ਜੀ ਨੇ ਸਾਨੂੰ ਸ਼ੁਭ ਸਿੱਖਿਆ ਦਿੱਤੀ ਹੈ। ਕਹਿੰਦੇ ਜਦੋਂ ਮਨ ਨਾਮ ਵਿੱਚ ਜੁੜਦਾ ਉਦੋਂ ਨੀਵਾਂ ਹੋ ਜਾਂਦਾ, ਗੁਰੂ ਦੀ ਤਰਫ ਵੱਲ ਨੂੰ ਝੁਕਦਾ ਹੈ। ਪੁੰਨ ਵਿਵਹਾਰ ਕਰੇ ਜਬ ਧਾਮ। ਮਹਾਰਾਜ ਜਦੋਂ ਘਰ ਦੇ ਵਿਹਾਰ ਕੰਮ ਕਰਦੇ ਹਾਂ ਜਾ ਕੇ ਜਾਂ ਲੱਗ ਜਾਂਦੇ ਹਾਂ ਕੰਮਾਂ ਧੰਦਿਆਂ ਵਿੱਚ, ਵਿਸਰ ਜਾਤ ਨਾ ਚਿਤ ਮੈਂ ਰਹੇ, ਉਹ ਨਾਮ ਭੁੱਲ ਜਾਂਦਾ ਚਿੱਤ ਵਿੱਚ, ਚੇਤੇ ਨਹੀਂ ਰਹਿੰਦਾ, ਭੁੱਲ ਜਾਈਦਾ ਨਾਮ ਨੂੰ, ਸਿਮਰ ਨੂੰ ਯਾਦ ਨਹੀਂ ਰਹਿੰਦਾ ਹੈ। ਸੁਣ ਸਤਿਗੁਰ ਤਿੰਨ ਸੋ ਤਬ ਕਹੇ, ਉਹਨਾਂ ਦੇ ਪਰਥਾਏ ਫਿਰ ਸਤਿਗੁਰੂ ਜੀ ਨੇ ਬਚਨ ਕੀਤਾ ਹੈ, ਕਹਿਣਾ ਕੀਤਾ ਹੈ। ਅਜੋ ਤੁਮਾਰੇ ਔਰ ਅਭਿਆਸ, ਸਾਰਾ ਕਹਿੰਦੇ ਅਜੇ ਤੁਹਾਡੇ ਹਿਰਦੇ ਵਿੱਚ ਜਿਹੜਾ ਗੁਰ ਸ਼ਬਦ ਦਾ ਅਭਿਆਸ ਹੈ ਨਾਮ ਦਾ, ਨਹਿ ਦ੍ਰਿੜ ਭਇਓ ਕਰੋ ਨਿਰਜਾਸ, ਨਿਰਣੇ ਪੂਰਵਕ ਕਹਿੰਦੇ ਵੇਖ ਲਓ ਅਜੇ ਤੁਹਾਡੇ ਹਿਰਦੇ ਵਿੱਚ ਇਹ ਪ੍ਰਪੱਕ ਨਹੀਂ ਹੋਇਆ। ਦ੍ਰਿੜ ਦਾ ਅਰਥ ਹੁੰਦਾ ਪ੍ਰਪੱਕ, ਐਨ ਪ੍ਰਪੱਕ ਹੋ ਕੇ ਕੋਈ ਗੱਲ ਤੁਸੀਂ ਪੱਕੀ ਚੇਤੇ ਕਰ ਲਈ ਫਿਰ ਉਹ ਸਾਰੀ ਜ਼ਿੰਦਗੀ ਨਹੀਂ ਭੁੱਲਦੀ। ਕਿਸੇ ਵੀ ਵਿਸ਼ੇ ਨੂੰ, ਕਿਸੇ ਵੀ ਵਿਚਾਰ ਨੂੰ, ਕਿਸੇ ਵੀ ਸਿਧਾਂਤ ਨੂੰ ਜੀਵਨ ਵਿੱਚ ਪੱਕਾ ਕਰਨ ਦਾ ਇੱਕੋ ਇੱਕ ਅਸੂਲ ਹੈ ਕਿ ਉਹਦਾ ਅਭਿਆਸ ਕਰੋ, ਬਸ ਬਾਰ ਬਾਰ ਉਹਦਾ ਰੱਟਾ ਲਾਓ, ਬਾਰ ਬਾਰ ਉਹਦਾ ਅਭਿਆਸ ਕਰੋ। ਔਖੀ ਤੋਂ ਔਖੀ ਗੱਲ ਵੀ ਚੇਤੇ ਹੋ ਜਾਂਦੀ ਹੈ, ਔਖੀ ਤੋਂ ਔਖੀ ਵੀ। ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਸਿੰਘਾਂ ਨੇ, ਖਜਾਲੇ ਮਹਾਂਪੁਰਖਾਂ ਨੇ ਸਾਰੇ ਸਿੰਘ ਬੁਲਾਏ ਗੁਰਦੁਆਰਾ ਬਾਬਾ ਰਾਮ ਥੰਮਣ ਸਾਹਿਬ ਵਿਖੇ, ਪੁੱਛਿਆ ਵੀ ਕਿਹਦੇ ਕਿਹਦੇ ਪੰਜ ਬਾਣੀਆਂ ਜ਼ੁਬਾਨੀ ਚੇਤੇ ਆ, ਸੱਤ ਬਾਣੀਆਂ ਚੇਤੇ ਆ, ਪੰਜ ਗ੍ਰੰਥੀ ਚੇਤੇ ਆ ਜਿਨ੍ਹਾਂ ਦੇ ਯਾਦ ਸਨ। ਉਹਨਾਂ ਨੂੰ ਮਹਾਂਪੁਰਖਾਂ ਨੇ ਇੱਕ ਪਾਸੇ ਬਿਠਾਇਆ, ਬੜਾ ਸਤਿਕਾਰ ਕੀਤਾ। ਜਿਨ੍ਹਾਂ ਦੇ ਯਾਦ ਨਹੀਂ ਸਨ ਉਹਨਾਂ ਨੂੰ ਪੁੱਛਿਆ, ਕਿਸੇ ਨੇ ਕੋਈ ਕਾਰਨ ਦੱਸਿਆ, ਕਿਸੇ ਨੇ ਕੋਈ। ਮਹਾਂਪੁਰਖ ਕਹਿਣ ਲੱਗੇ ਚੰਗਾ ਭਾਈ ਜਿਹਦੇ ਬਾਣੀ ਯਾਦ ਨਹੀਂ ਹੁੰਦੀ। ਇੱਕ ਸਿੰਘ ਨੇ ਕਿਹਾ ਮੈਨੂੰ ਜਾਪ ਸਾਹਿਬ ਨਹੀਂ ਯਾਦ ਹੁੰਦਾ। ਕਹਿੰਦੇ ਦੋ ਜਾਪ ਸਾਹਿਬ ਦੇ ਰੋਜ਼ ਨਿਤਨੇਮ ਤੋਂ ਇਲਾਵਾ ਪਾਠ ਕਰਿਆ ਕਰ, ਤੇਰੇ ਜਾਪ ਸਾਹਿਬ ਯਾਦ ਹੋ ਜਾਏਗਾ। ਮਹਾਂਪੁਰਸ਼ਾਂ ਦੇ ਬਚਨਾਂ ਦੇ ਵਿੱਚ ਵੀ ਗੁਰੂ ਦੀ ਕਿਰਪਾ ਵਰਤਦੀ ਹੁੰਦੀ ਹੈ, ਕਿਰਪਾ ਗੁਰੂ ਦੀ ਉਹ ਹੁੰਦੀ ਆ। ਉਹਨੂੰ ਹਫ਼ਤੇ ਵਿੱਚ ਜਾਪ ਸਾਹਿਬ ਦਾ ਪਾਠ ਜ਼ਬਾਨੀ ਚੇਤੇ ਹੋ ਗਿਆ ਔਰ ਸਾਰੇ ਸਿੰਘਾਂ ਨੂੰ ਇਸੇ ਤਰ੍ਹਾਂ ਉਹਨਾਂ ਨੇ ਨਿਯਮ ਦੱਸੇ।
किसी नूं पंज पाठ दसे, किसी नूं दो दसे, किसी नूं महीना कहा इन्ना कर, किसी नूं छे महीने कर। सारे सिंघां नूं नितनेम जबानी चेते कराया, पंज ग्रंथी तक स्याणे स्याणे सिंघां नूं सारी चेते करवाई, प्रेरणा दे के बचन करके। सो भाई अभ्यास जिहड़ा ना ओही तुहाडे हिरदे विच चेता शक्ति नूं बलवान बनाउंदा, ओही चेता शक्ति नूं मजबूत करदा, ताकत दिंदा। इस करके महाराज कहिंदे जे तुहाडे हिरदे विच जिहड़ा अभ्यास है पक्का नहीं होया है। अनेक जन्म दुर्मत व्यवहारा, महाराज कहिंदे इक जन्म नहीं अनेकां जन्मां दे विच दुर्मत दा व्यवहार कीता है। बंदे दे इक जन्म दी सांझ नहीं हुंदी, पता नहीं किन्ने किन्ने जन्म तो बंदा जा के फिर किते मनुखा जन्म चंगी थां ते मिलदा, फिर संगत विच आउंदा, फिर बाणी नाल जुड़दा, फिर किते जा के गुरसिखी नूं पा के बाणी नूं पा के तां किते कल्याण हुंदी है। महाराज कहिंदे वी बहुत जन्मां दा दुर्मत दा व्यवहार है, मनमत दा, ओह ऐन मन विचों निकलिया नहीं। शास्त्र कहिंदे है बंदे तेरे जिहड़े संस्कार है ना, संस्कार तेरे सिमरती रूप दे विच अगले जन्म विच भी नाल जांदे है, ना देह जांदी है, ना शरीर दा कोई होर हिस्सा जांदा, संस्कार जरूर नाल जांदे, अगले जन्मां तक भी चले जांदे है, नाल ही तुरे जांदे है। और गुरबाणी दी भी अकट दलील है, जे ही सुरत ते है राहे जाए, जो जी सुरत विच धारना ख्याल संकल्प बने हुए है जां विच फसे हुए है, सुरत उधर नूं लै के इस जीव आत्मा नूं उस रस्ते तुर जांदी है। इस करके भाई एक संस्कार है जिहड़े अगले जन्मां तक भी कई कई जन्मां विच लखां जन्मां विच भी नाल तुरे जांदे है। ਉਹ ਸੰਸਕਾਰ ਹੀ ਮਿਟਣੇ ਆ ਜਿਹੜੇ ਮਾੜੇ ਆ, ਸ਼ੁਭ ਸੰਸਕਾਰਾਂ ਦੇ ਜ਼ਰੀਏ ਕਿ ਉਹ ਮਿਟ ਜਾਣ, ਮਨ ਦੇ ਵਿੱਚੋਂ ਨਿਕਲ ਜਾਣ ਵਾਸ਼ਨਾਵਾਂ। ਜੰਤ ਵਾਸ਼ਨਾ ਬਿਆਗਰੀ ਸਰਬ ਖਾਏ ਯਕ ਸੰਤ ਬਾਟੇ ਜਿਨ੍ਹਾਂ ਸੱਚ ਹਿੱਤੇ। ਇਸ ਕਰਕੇ ਅਨੇਕਾਂ ਜਨਮਾਂ ਦੇ ਦੁਨੀਆਂ ਦੇ ਵਿਵਹਾਰਾਂ ਵਿੱਚ ਲੱਗਣ ਕਰਕੇ ਉਹ ਦੁਰਮਤ ਵਾਲੇ ਜਿਹੜੇ ਸੰਸਕਾਰ ਹੈ ਨਾ, ਸੰਕਲਪ ਹੈ, ਖਿਆਲ ਮਨ ਵਿੱਚੋਂ ਜਾਂਦੇ ਨਹੀਂ ਹਨ। ਸੋ ਅਭਿਆਸ ਬਲੀ ਔਰ ਧਾਰਾ, ਉਹਨਾਂ ਵਿਹਾਰਾਂ ਦਾ ਅਭਿਆਸ ਬੜਾ ਬਲ ਪੂਰਵਕ ਹਿਰਦੇ ਦੇ ਵਿੱਚ ਧਾਰਨ ਕੀਤਾ ਹੋਇਆ ਹੈ, ਹਿਰਦੇ ਨੇ ਮਨ ਨੇ ਉਹਨੂੰ ਗ੍ਰਹਿਣ ਕਰਕੇ ਰੱਖਿਆ ਹੋਇਆ ਹੈ। ਤਿੰਨ ਤਰ੍ਹਾਂ ਦੇ ਕਰਮ ਹੈ ਨਾ, ਕਿਰੇਮਾਨ ਕਰਮ, ਸੰਚਿਤ ਕਰਮ, ਪ੍ਰਾਰਬਧ ਕਰਮ। ਸੰਚਿਤ ਕਰਮਾਂ ਦੇ ਖਜ਼ਾਨੇ ਵਿੱਚ ਉਹ ਜਾ ਕੇ ਬਹਿ ਜਾਂਦੇ ਹੈ ਔਰ ਮਨ ਉਹਨਾਂ ਨੂੰ ਖਿੱਚੀ ਜਾਂਦਾ, ਜਿਵੇਂ ਚੁੰਬਕ ਲੋਹੇ ਨੂੰ ਖਿੱਚ ਲੈਂਦੀ ਹੈ ਐਵੇਂ ਮਨ ਉਹਨਾਂ ਨੂੰ ਖਿੱਚੀ ਜਾਂਦਾ ਔਰ ਆਪਣੇ ਵੱਲ ਲਾਈ ਜਾਂਦਾ। ਉਹ ਖਿੱਚ ਕੇ ਉਹਨੇ ਆਪਣੇ ਕੋਲੇ ਜਮ੍ਹਾਂ ਕਰਕੇ ਰੱਖ ਲਏ ਔਰ ਫਿਰ ਜਦੋਂ ਅਖੀਰ ਰਾਉੜਕ ਦਾ ਸਮਾਂ ਆਉਂਦਾ ਉਹ ਸੰਸਕਾਰ ਉੱਗੜ ਆਉਂਦੇ ਹੈ। ਜਦੋਂ ਸਾਹਮਣੇ ਆ ਜਾਂਦੇ ਆ ਫਿਰ ਜਿਹੋ ਜਿਹਾ ਸੰਸਕਾਰ ਉਹੋ ਜਿਹੀ ਜੂਨ ਮਿਲ ਜਾਂਦੀ ਆ, ਅੱਗੇ ਉਹੋ ਜਿਹੀ ਥਾਂ ਨੂੰ ਤੁਰ ਜਾਂਦਾ। ਇਸ ਕਰਕੇ ਭਾਈ ਗੁਰਬਾਣੀ ਨਾਮ ਦਾ ਅਭਿਆਸ, ਇਹ ਅਭਿਆਸ ਹੀ ਕਰਨਾ ਪਏਗਾ, ਬਿਨਾਂ ਅਭਿਆਸ ਤੋਂ ਗੱਲ ਨਹੀਂ ਬਣੇਗੀ, ਕਰਨਾ ਹੀ ਪੈਂਦਾ ਹੈ, ਕਰਨ ਤੋਂ ਹੀ ਗੱਲ ਬਣਦੀ ਹੈ। ਉਹ ਫੁਰਨੇ ਉਹ ਸੰਸਕਾਰ ਸਾਡੇ ਮਿਟ ਜਾਣ, ਮਾੜੇ ਜਿਹੜੇ ਆ ਪਾਪ ਕਰਮ ਮਿਟ ਜਾਣ, ਸ਼ੁਭ ਕਰਮ ਜਿਹੜੇ ਆ ਉਹਨਾਂ ਵਿੱਚ ਮਨ ਐਨ ਚੰਗੀ ਤਰ੍ਹਾਂ ਦ੍ਰਿੜ ਹੋ ਜਾਏ, ਉਹਨਾਂ ਦਾ ਰੰਗ ਚੜ ਜਾਏ, ਮਨ ਦੀਆਂ ਵਾਸ਼ਨਾਵਾਂ ਮਿਟ ਜਾਣ ਜਿਹੜੀਆਂ ਭੈੜੀਆਂ ਹਨ। ਇਸ ਕਰਕੇ ਉਹ ਬਲ ਪੂਰਵਕ ਕਹਿੰਦੇ ਮਨ ਐਨ ਉਹਨਾਂ ਨੂੰ ਚੰਗੀ ਤਰ੍ਹਾਂ ਧਾਰਨ ਕੀਤਾ ਹੋਇਆ ਹੈ। ਗੁਰੂ ਸ਼ਬਦ ਮੈਂ ਆਪੇ ਅਭਿਆਸ, ਮਹਾਰਾਜ ਕਹਿੰਦੇ ਹੁਣ ਗੁਰ ਸ਼ਬਦ ਦਾ ਜਿਹੜਾ ਅਭਿਆਸ ਆ ਉਹਦੇ ਵਿੱਚ ਹੁਣ ਤੁਸੀਂ ਲੱਗੇ ਹੋ, ਅਭਿਆਸ ਕਰਦੇ ਹੋ। ਭਇਓ ਅਲਪ ਹੀ ਨਹੀਂ ਪ੍ਰਕਾਸ਼ਾ, ਅਜੇ ਥੋੜਾ ਚਿਰ ਹੀ ਹੋਇਆ, ਅਜੇ ਤਾਂ ਪ੍ਰਕਾਸ਼ ਵੀ ਨਹੀਂ ਹੋਇਆ। ਕਹਿੰਦੇ ਅੰਦਰ ਅਭਿਆਸੀਆਂ ਦੇ ਅੰਦਰ ਨਾਮ ਦਾ ਪ੍ਰਕਾਸ਼ ਹੋਣ ਲੱਗ ਜਾਂਦਾ, ਹੌਲੀ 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 ਗੁਰੂ ਦੀ ਕਿਰਪਾ ਹੋ ਜਾਂਦੀ ਹੈ। ਮੈਂ ਤਾਂ ਇੱਥੋਂ ਤੱਕ ਵੀ ਸੁਣਿਆ ਕਿ ਜਦੋਂ
ਉਹ ਅਭਿਆਸ ਮੂਲ ਮੰਤਰ ਵਾਹਿਗੁਰੂ ਮੰਤਰ ਦਾ ਗੁਰਸਿੱਖਾਂ ਦੇ ਜਦੋਂ ਚੱਲ ਪੈਂਦਾ ਨਾ ਤਾਂ ਉਹਨਾਂ ਨੂੰ ਬਾਹਰੀ ਰੂਪ ਦੇ ਵਿੱਚ ਵੀ ਉਹਦੇ ਦਰਸ਼ਨ ਹੋਣ ਲੱਗ ਜਾਂਦੇ ਆ। ਇੱਕ ਬਾਬਾ ਸਾਧੂ ਸਿੰਘ ਜੀ ਬਿਹੇੜ ਦੇ ਹੋਏ ਮਹਾਂਪੁਰਖ ਸੰਤ ਗਿਆਨੀ ਇੰਦਰਜੀਤ ਸਿੰਘ ਜੀ ਦੇ ਨਾਲ ਰਹਿੰਦਿਆਂ ਮੈਂ ਉਹਨਾਂ ਦੇ ਦਰਸ਼ਨ ਕੀਤੇ। ਉਹ ਸਾਰਾ ਦਿਨ ਕੁਟਕੇ ਤੋਂ ਬਾਣੀ ਪੜ੍ਹਦੇ ਰਹਿੰਦੇ ਸਨ। ਜਦੋਂ ਅੰਮ੍ਰਿਤ ਵੇਲੇ ਤੋਂ ਉੱਠਣਾ ਸੌਣ ਤੱਕ ਬਾਣੀ ਉਹਨਾਂ ਨੇ ਪੜ੍ਹਦੇ ਰਹਿਣਾ। ਉਹ ਕਹਿੰਦੇ ਮੇਰੀ ਕੋਈ ਪ੍ਰਾਰਬਧ ਮਾੜੀ ਸੀ, ਮੈਂ ਮੂਲ ਮੰਤਰ ਦਾ ਅਭਿਆਸ ਇੱਕ ਕਮਰੇ ਵਿੱਚ ਘੜਾ ਜਲਦਾ ਰੱਖ ਕੇ ਛੋਲੇ ਰੱਖ ਕੇ ਕਰਨ ਲੱਗ ਪਿਆ। ਰਾਤ ਨੂੰ 12 ਵਜੇ ਬਾਹਰ ਨਿਕਲ ਕੇ ਕਿਰਿਆ ਕਰਕੇ ਇਸ਼ਨਾਨ ਕਰਕੇ ਆ ਜਾਣਾ। ਅਭਿਆਸ ਕਰਦਿਆਂ ਕਰਦਿਆਂ ਕਹਿੰਦੇ ਐਸਾ ਹੋਣਾ ਸਾਰੇ ਕਮਰੇ ਵਿੱਚ ਕੰਧਾਂ ਤੇ ਛੱਤਾਂ ਤੇ ਮੈਨੂੰ ਮੂਲ ਮੰਤਰ ਦੇ ਦਰਸ਼ਨ ਹੋਣ ਲੱਗ ਪਏ। ਔਰ ਉਹ ਮੂਲ ਮੰਤਰ ਵੀ ਨਾਨਕ ਉਸੀ ਭੀ ਸੱਚ ਤੱਕ ਜਪਦੇ ਸਨ, ਪੂਰਾ ਪਾਠ ਕਰਦੇ ਸਨ। ਇਹ ਤਾਂ ਮਨਮਤੀਆਂ ਨੇ ਮੂਲ ਮੰਤਰ ਦੀ ਸ਼ਕਤੀ ਘਟਾਉਣ ਵਾਸਤੇ ਕਿਸੇ ਮੰਤਰ ਦੀ, ਜਿਵੇਂ ਵਿਸ਼ਵਾਮਿੱਤਰ ਨੇ ਸਾਧ ਸਿੰਘ ਜੀ ਗਾਇਤਰੀ ਮੰਤਰ ਜਪਿਆ, ਸਮਾਂ ਤਾਂ ਥੋੜ੍ਹਾ ਲੱਗੇਗਾ ਪਰ ਵਿਚਾਰ ਕਦੇ ਕਦੇ ਮਹਾਰਾਜ ਸੰਪੂਰਨ ਕਰਾਉਂਦੇ ਆ ਸੰਗਤ ਦੀ ਕਿਰਪਾ ਨਾਲ। ਉਹਨੇ ਵਿਸ਼ਿਸ਼ਟ ਮੁਨੀ ਦਾ 101 ਪੁੱਤਰ ਮਾਰ ਦਿੱਤਾ, ਕਤਲ ਕਰ ਦਿੱਤਾ। ਔਰ ਕਤਲ ਵੀ ਇੰਨੀ ਇੱਕ ਗੱਲ ਪਿੱਛੇ ਕੀਤਾ, ਜਦੋਂ ਵਿਸ਼ਵਾਮਿੱਤਰ ਆਇਆ ਕਰੇ ਵਿਸ਼ਿਸ਼ਟ ਮੁਨੀ ਦੇ ਆਸ਼ਰਮ ਤੇ, ਉਹ ਕਿਹਾ ਕਰਨ ਆਓ ਰਾਜ ਰਿਸ਼ੀ ਜੀ। ਰਾਜ ਰਿਸ਼ੀ ਕਿਹਾ ਕਰਨ ਸ਼ਸਤਰਧਾਰੀ ਹੋਰ ਲਿਬਾਸ ਰਾਜਿਆਂ ਵਾਲਾ ਦੇਖ ਕੇ ਗੁੱਸੇ ਵਿੱਚ ਜਾਂਦੇ ਨੇ, ਇੱਕ ਪੁੱਤਰ ਵੱਢ ਦੇਣਾ ਤਲਵਾਰ ਮਾਰ ਕੇ ਤੀਰ ਮਾਰ ਕੇ, ਇੰਨਾ ਕ੍ਰੋਧ ਆਉਣਾ। ਕਹਿੰਦਾ ਮੈਨੂੰ ਬ੍ਰਹਮ ਰਿਸ਼ੀ ਕਿਉਂ ਨਹੀਂ ਕਿਹਾ? ਹੁਣ ਵਸਿਸ਼ਟ ਜੀ ਇੱਕ ਦਿਨ ਸੋਚਦੇ ਹੈ ਕਿ ਇਹਨੇ ਮੇਰਾ 100 ਪੁੱਤਰ ਮਾਰਤਾ, ਇਹਨੂੰ ਪਾਪ ਹੀ ਨਹੀਂ ਲੱਗਾ? ਪਾਪੀ ਬੰਦੇ ਦਾ ਮਸਤਕ, ਪਾਪੀ ਬੰਦੇ ਦੇ ਚਿਹਰੇ ਤੋਂ ਦਾ ਅਕਸ ਦਿਖਾਈ ਦੇਣ ਲੱਗ ਜਾਂਦਾ ਵੀ ਇਹ ਪਾਪ ਆਤਮਾ। ਪਾਪੀ ਬੰਦੇ ਦੇ ਅਕਸ ਤੋਂ ਪਤਾ ਲੱਗ ਜਾਏਗਾ ਕਿ ਪਾਪ ਆਤਮਾ ਹੈ, ਪਰ ਚਿਹਰੇ ਤੇ ਉਹੀ ਤੇਜ ਉਹਦੇ ਵਿਸ਼ਵਾਮਿੱਤਰ ਦੇ। ਬੰਦਾ ਇੱਕ ਕਿਸੇ ਜੀ ਹੱਤਿਆ ਕਰ ਦੇਵੇ, ਪਾਪ ਕਰ ਦੇ, ਤਾਂ ਉਹ ਕਰੋੜਾਂ ਜਨਮ ਨਹੀਂ ਉਹਦਾ ਹਿਸਾਬ ਸਿਰ ਤੋਂ ਲੈਂਦਾ। ਤੇ ਇਹਨੇ ਮੇਰਾ 100 ਪੁੱਤਰ ਮਾਰਿਆ, ਇਹਨੂੰ ਕੋਈ ਪਾਪ ਨਹੀਂ ਲੱਗਾ? ਵਸਿਸ਼ਠ ਜੀ ਨੇ ਪਤਾ ਕੀਤਾ ਵੀ ਇਹ ਗਾਇਤਰੀ ਮੰਤਰ ਦਾ ਜਪ ਕਰਦਾ, ਉਹਦੇ ਨਾਲ ਇਹ ਪਾਪ ਆਪਣਾ ਨਿਵਿਰਤ ਕਰ ਲੈਂਦਾ। ਗੁਰਬਾਣੀ 'ਚ ਆਉਂਦਾ ਨਾ, ਪਾਂਡੇ ਤੁਮਰੇ ਤੁਮਰੀ ਗਾਇਤਰੀ, ਲੋਧੇ ਕਾ ਖੇਤ ਖਾਤੀ ਤੀ, ਲੇਕਰ ਠੇਗਾ ਤਗੜੀ ਤੋਰੀ, ਲਾਂਗਤ ਲਾਂਗਤ ਜਾਤੀ ਥੀ। ਇਹ ਸਾਰੀ ਇਹ ਸ਼ਬਦ ਦੀ ਵਿਆਖਿਆ ਹੈ। ਜੇ ਕਦੇ ਅਰਥ ਭਾਵ ਵਿਚਾਰ ਲਾਉਣੀ ਹੋਣ, ਇਹ ਵਿਚਾਰ ਉੱਥੇ ਲਾਇਓ। ਲੋਧਾ ਨਾਮ ਵਸਿਸ਼ਠ ਦਾ ਖੇਤ, ਗ੍ਰਿਸ਼ਤੀ ਦੀ ਖੇਤੀ ਕੀ ਆ, ਉਹਦੇ ਬੱਚੇ ਉਹਦੀ ਸੰਤਾਨ ਹੈ ਨਾ, ਹੋਰ ਗ੍ਰਿਸ਼ਤੀ ਦੀ ਕਿਹੜੀ ਖੇਤੀ ਹੈ ਭਾਈ? ਉਹਦੀ ਖੇਤੀ ਉਹਦੇ ਬੱਚੇ ਖਾ ਗਿਆ, ਸਾਰੇ ਮਾਰ ਗਿਆ, ਪਾਪ ਨਹੀਂ ਲੱਗਾ? ਫਿਰ ਵਸਿਸ਼ਠ ਨੇ ਗਾਇਤਰੀ ਮੰਤਰ ਜਿਹੜਾ ਸੀ ਉਹਦੇ ਵਿੱਚੋਂ ਕੁਝ ਸ਼ਬਦ ਤੋੜੇ, ਉਹਨੂੰ ਖੰਡਿਤ ਕੀਤਾ। ਖੰਡਿਤ ਕਰਨ ਦੇ ਨਾਲ ਜਦੋਂ ਵਿਸ਼ਵਾਮਿੱਤਰ ਪੜ੍ਹਿਆ ਕਰੇ ਗੱਲ ਨਾ ਬਣੇ। ਉਹਨੇ ਫਿਰ ਗਾਇਤਰੀ ਮੰਤਰ ਖੰਡਿਤ ਕਰ ਦਿੱਤਾ ਵਸਿਸ਼ਠ ਨੇ ਕਿ ਜਿਹੜਾ ਗਾਇਤਰੀ ਮੰਤਰ ਜਪੇਗਾ, ਕੋਈ ਪਾਪ ਕਰੇਗਾ, ਉਹਦੇ ਪਾਪ ਧੋਣ ਵਿੱਚ, ਦੂਰ ਕਰਨ ਵਿੱਚ ਇਸ ਮੰਤਰ ਵਿੱਚ ਸ਼ਕਤੀ ਨਹੀਂ ਰਹੇਗੀ। ਮੰਤਰ ਨੂੰ ਖੰਡਿਤ ਕਰਨ ਦਾ ਭਾਵ ਹੁੰਦਾ, ਮੰਤਰ ਖੰਡਿਤ ਕਰ ਦਿੱਤਾ, ਉਹਦੀਆਂ ਮਾਤਰਾ ਤੋੜ ਦਿੱਤੀਆਂ ਮੰਤਰ, ਉਹ ਫਿਰ ਸੰਗਤ ਦੀ ਸ਼ਕਤੀਹੀਣ ਹੋ ਜਾਂਦਾ। ਮੂਲ ਮੰਤਰ ਨੂੰ ਵੀ ਖੰਡਿਤ ਕਰ ਦਿੱਤਾ। ਸਾਡੇ ਕੁਝ ਚੌਧਰੀਆਂ ਨੇ, ਉਹ ਨਾਸਤਕ ਲੋਕਾਂ ਨੇ ਕੀਤਾ, ਜਿਹੜੇ ਨਹੀਂ ਚਾਹੁੰਦੇ ਕਿ ਪੂਰੀ ਸ਼ਕਤੀ ਬਾਣੀ 'ਚੋਂ ਨਾਮ ਵਿੱਚੋਂ ਮਿਲੇ, ਉਹਨਾਂ ਨੇ ਖੰਡਿਤ ਕਿੱਥੋਂ ਤੱਕ ਕਰਤਾ? ਕਹਿੰਦੇ ਮੂਲ ਮੰਤਰ ਗੁਰਪ੍ਰਸਾਦ ਤੱਕ ਹੈ, ਖੰਡਿਤ ਕਰਤਾ। ਵਾਹਿਗੁਰੂ ਸ਼ਬਦ ਨੂੰ ਵੀ ਖੰਡਿਤ ਕੀਤਾ ਭਸੌੜੀਆਂ ਨੇ, ਹਾਹੇ ਦੀ ਸਿਹਾਰੀ ਕੱਟ ਕੇ ਵਾਹਿਗੁਰੂ ਕਰ ਦਿੱਤਾ ਉਹਨਾਂ ਨੇ। ਉਦਾਹਰਣ ਇੱਕੋ ਹੀ ਦੇ ਦਿੱਤੀ, ਸੇਵਕ ਹੈ ਭਰਪੂਰ ਜੁਗ ਜੁਗ, ਵਾਹਿਗੁਰੂ ਤੇਰਾ ਸਭ ਸਦਕਾ।
ਉਹ ਤਾਂ ਸਤਿਗੁਰੂ ਜੀ ਨੇ ਵਾਹਿਗੁਰੂ ਸ਼ਬਦ ਦੀ ਵਿਆਖਿਆ ਕੀਤੀ ਹੈ। ਗੁਰਮੰਤਰ ਤਾਂ ਬਾਬੇ ਨੂੰ ਕੰਨਾ ਹਾਹੇ ਨੂੰ ਸਿਹਾਰੀ ਗੱਗੇ ਨੂੰ ਔਂਕੜ ਰਾਰੇ ਨੂੰ ਦਲੈਂਕੜੇ ਨਾਲ ਹੀ ਪੂਰਾ ਬਣਦਾ। ਵਾਹਿਗੁਰੂ ਪਰ ਭਸੌੜੀਆਂ ਨੇ ਖੰਡਿਤ ਕੀਤਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਕਹਿੰਦੇ ਰਾਗ ਮਾਲਾ ਕੱਢ ਦਿਓ, ਬਾਣੀ ਨੂੰ ਸ਼ਕਤੀਹੀਣ ਕਰੋ, ਇਹ ਕਰਮ ਵੀ ਭਸੌੜੀਆਂ ਨੇ ਕੀਤਾ। ਦਸਮ ਦੀ ਬਾਣੀ ਉੱਤੇ ਵੀ ਉਂਗਲ ਚੁੱਕੀ, ਦਸਮ ਦੀ ਬਾਣੀ ਨਾਲ ਗੁਰਸਿੱਖਾਂ ਦੇ ਵਿੱਚ ਵੀਰਸ ਪੈਦਾ ਹੋਣਾ ਸੀ, ਧਰਮ ਦੇ ਯੁੱਧ ਨਾਲ ਧਰਮ ਦੇ ਜੰਗਾਂ ਦੀ ਸ਼ਕਤੀ ਅੰਦਰ ਪੈਦਾ ਹੋਣੀ ਸੀ ਜ਼ੁਲਮ ਦੇ ਖਿਲਾਫ ਲੜਨ ਵਾਸਤੇ, ਉਸ ਉੱਤੇ ਸ਼ੰਕਾ ਪੈਦਾ ਕਰ ਦਿੱਤੀ। ਅੰਮ੍ਰਿਤ ਦੀ ਮਰਿਆਦਾ ਨੂੰ ਖੰਡਿਤ ਕਰ ਦਿੱਤਾ। ਜਿਹੜਾ ਮੰਤਰ ਭਾਈ ਸ਼ਕਤੀਹੀਣ ਹੋ ਜਾਏ, ਖੰਡਿਤ ਹੋ ਜਾਏ, ਉਹਦੇ ਵਿੱਚ ਸ਼ਕਤੀ ਨਹੀਂ ਰਹਿੰਦੀ। ਇੱਕ ਲਗ ਮਾਤਰ ਵੀ ਕਿਸੇ ਮੰਤਰ ਦੀ ਥੋੜ੍ਹੀ ਰਹਿ ਜਾਏ, ਉਹ ਫਲ ਦੇਣ ਤੋਂ ਹੀਣਾ ਹੋ ਜਾਂਦਾ। ਉਹਨੂੰ ਕਹਿੰਦੇ ਮੰਤਰ ਸ਼ਕਤੀ ਤੋਂ ਹੀਣਾ ਹੈ। ਇਹਦੇ ਵਿੱਚ ਹੁਣ ਪਾਵਰ ਨਹੀਂ ਰਹੀ, ਸ਼ਕਤੀ ਨਹੀਂ ਰਹੀ। ਇਸ ਕਰਕੇ ਮੂਲ ਮੰਤਰ ਨਾਨਕ ਹੋਸੀ ਭੀ ਸੱਚ ਤੱਕ, ਵਾਹਿਗੁਰੂ ਮੰਤਰ ਹਾਏ ਨੂੰ ਸਿਹਾਰੀ ਲਾ ਕੇ, ਬਾਣੀ ਪੂਰੀ ਜੋ ਗੁਰੂ ਸਾਹਿਬਾਨ ਨੇ ਦਿੱਤੀ ਹੈ, ਉਹਦੇ ਵਿੱਚ ਕੋਈ ਵੀ ਵਾਦ ਘਾਟ ਨਹੀਂ ਕਦੇ ਭੁੱਲ ਕੇ ਵੀ ਕਰਨੀ। ਉਹ ਬਾਬਾ ਜੀ ਕਹਿੰਦੇ ਆਪ ਮੁਖਾਰਬਿੰਦ ਤੋਂ ਬੜਾ ਸੰਕੋਚਮਾ ਵਿਰਾਗੀ ਜੀਵਨ ਸੀ ਸਾਦਾ, ਕਹਿੰਦੇ ਮੈਨੂੰ ਕੰਧਾਂ ਤੇ ਵੀ ਮੂਲ ਮੰਤਰ ਦੇ ਦਰਸ਼ਨ, ਔਰ ਫਿਰ ਉਹਨਾਂ ਅੱਖਰਾਂ ਦੇ ਵਿੱਚੋਂ ਮੈਨੂੰ ਪ੍ਰਕਾਸ਼ ਦੇ ਦਰਸ਼ਨ ਹੋਣੇ। ਇਹ ਅਭਿਆਸੀਆਂ ਨੂੰ ਐਸੀਆਂ ਬਖਸ਼ਿਸ਼ਾਂ। ਮਹਾਰਾਜ ਵੀ ਇੱਥੇ ਕਹਿੰਦੇ ਅਜੇ ਦ੍ਰਿੜ ਅਭਿਆਸ, ਕਹਿੰਦੇ ਪਿਓ ਅਲਪੀ ਨਹੀਂ ਪ੍ਰਕਾਸ਼, ਅਜੇ ਪ੍ਰਕਾਸ਼ ਨਹੀਂ ਹੋਇਆ ਅੰਦਰ। ਪ੍ਰਕਾਸ਼ ਦੇ ਮਹਿਨੇ ਇੱਕ ਹੋਰ ਵੀ ਹੈ, ਜਦੋਂ ਅੰਦਰ ਗੁਰਸ਼ਬਦ ਦਾ, ਬਾਣੀ ਦਾ, ਨਾਮ ਦਾ ਅਭਿਆਸ ਕਰਨ ਲੱਗ ਜਾਓ ਤਾਂ ਸਾਧ ਸੰਗਤ ਜੀ ਅੰਦਰ ਪ੍ਰਕਾਸ਼ ਕੀ ਹੋਣਾ, ਅੰਦਰੋਂ ਪਾਪ ਮਿਟਣੇ ਸ਼ੁਰੂ ਹੋ ਜਾਂਦੇ ਆ, ਬੁਰੇ ਸੰਕਲਪ ਮਿਟਣੇ ਸ਼ੁਰੂ ਹੋ ਜਾਂਦੇ ਆ, ਸ਼ੁਭ ਗੁਣ ਅੰਦਰ ਆਉਣ ਲੱਗ ਜਾਂਦੇ, ਇਹ ਪ੍ਰਕਾਸ਼ ਹੁੰਦਾ। ਇਕਾਗਰਤਾ ਆ ਜਾਣੀ, ਇਹ ਪ੍ਰਕਾਸ਼ ਹੈ। ਰਸ ਆਉਣ ਲੱਗ ਜਾਣਾ, ਇਹ ਪ੍ਰਕਾਸ਼ ਹੈ। ਆਨੰਦ ਆਉਣ ਲੱਗ ਜਾਣਾ, ਇਹ ਵੀ ਪ੍ਰਕਾਸ਼ ਹੈ। ਅਤੇ ਬਾਹਰਲਾ ਪ੍ਰਕਾਸ਼ ਵੀ ਗੁਰਮੁਖਾਂ ਨੂੰ ਗੁਰੂ ਸਾਹਿਬ ਦੀ ਕਿਰਪਾ ਨਾਲ ਉਹ ਵੀ ਨਜ਼ਾਰੇ ਹੋ ਜਾਂਦੇ ਆ। ਭਾਈ ਗੁਰਦੇਵ ਸਿੰਘ ਜੀ ਦੱਸਿਆ ਕਰਦੇ, ਕਹਿੰਦੇ ਛੋਟੇ ਹੁੰਦੇ ਸੰਤ ਬਾਬਾ ਜਰਨੈਲ ਸਿੰਘ ਜੀ ਪੰਜ ਗ੍ਰੰਥੀ ਦਾ ਪਾਠ ਕਰਦੇ ਸਨ, ਇੱਕ ਦਿਨ ਲਾਈਟ ਚਲੀ ਗਈ ਅਤੇ ਉਹ ਪ੍ਰਕਾਸ਼ ਹੋ ਗਿਆ। ਗੁਰਬਾਣੀ ਦਾ ਇੱਕ ਇੱਕ ਅੱਖਰ ਜਿਵੇਂ ਤਾਰੇ ਜਗਦੇ ਐਂ ਜਗਣ ਲੱਗ ਪਏ। ਅਤੇ ਵੱਡੇ ਸੰਤਾਂ ਨੂੰ ਸੰਤਾਂ ਨੇ ਆ ਕੇ ਦੱਸਿਆ ਜੀ ਅੱਜ ਅਸਚਰਜ ਕੌਤਕ ਦੇਖਿਆ ਹੈ। ਸਾਰੀ ਵਾਰਤਾ ਦੱਸੀ, ਲੰਮਾ ਸਮਾਂ ਨਾਲ ਲੈ ਕੇ ਜਾਵਾਂ ਤਾਂ ਫਿਰ ਮਹਾਂਪੁਰਖ ਕਹਿਣ ਲੱਗੇ ਭਾਈ ਜਰਨੈਲ ਸਿਆਂ, ਜੇ ਇਸ ਪ੍ਰਕਾਸ਼ ਨੂੰ ਅਜਰ ਰੂਪ ਨੂੰ ਜਰ ਕੇ ਰੱਖੇਗਾ ਨਾ, ਇੱਕ ਦਿਨ ਕਰੋੜਾਂ ਸੂਰਜਾਂ ਵਰਗਾ ਪ੍ਰਕਾਸ਼ ਤੇਰੇ ਹਿਰਦੇ ਵਿੱਚ ਗੁਰੂ ਸਾਹਿਬ ਕਰ ਦੇਣਗੇ। ਕੋਟ ਸੂਰ ਨਾਨਕ ਪ੍ਰਕਾਸ਼, ਹਰ ਕਿਰਪਾ ਤੇ ਸੰਤ ਭੇਟਿਆ ਨਾਨਕ ਮਨ ਪ੍ਰਕਾਸ਼। ਮੈਂ ਅੱਗੇ ਨਹੀਂ ਜਾਣਾ ਚਾਹੁੰਦਾ, ਸਮਾਂ ਬਹੁਤ ਹੋ ਗਿਆ, ਫਿਰ ਰਹਿਰਾਸ ਸਾਹਿਬ ਦਾ ਪਾਠ ਵੀ ਕਰਨਾ, ਭੁੱਲਾਂ ਚੁੱਕਾਂ ਗੁਰੂ ਮਹਾਰਾਜ ਗੁਰੂ ਕੀ ਸੰਗਤ ਨੇ ਖਿਮਾ ਕਰਨੀਆਂ। ਇਹ ਪ੍ਰਸੰਗ ਫਿਰ ਅੱਗੇ ਕੱਲ੍ਹ ਤੋਂ ਹੀ ਸ਼ੁਰੂ ਕਰਾਂਗੇ। ਸਾਰੀ ਸੰਗਤ ਦਾ ਰੋਮ ਰੋਮ ਕਰਕੇ ਬਹੁਤ ਬਹੁਤ ਧੰਨਵਾਦ ਹੈ ਸੰਗਤ ਜੀ। ਲੰਗਰ ਤੁਹਾਡਾ ਹੀ ਹੈ ਅਤੇ ਸ਼ਹੀਦਾਂ ਦੀ ਯਾਦ ਵਿੱਚ ਆ, ਉਹਨਾਂ ਸ਼ਹੀਦਾਂ ਦੀ, ਮਹਾਂਪੁਰਖਾਂ ਦੀ ਉਹ ਬਰਕਤ ਹੈ। ਇਸ ਕਰਕੇ ਤੁਸੀਂ ਸਾਰਿਆਂ ਨੇ ਅਰਦਾਸ ਤੋਂ ਉਪਰੰਤ ਦੇਗ ਲੈ ਕੇ ਲੰਗਰ ਛਕ ਕੇ ਜਾਣਾ। ਮੈਂ ਰੋਮ ਰੋਮ ਕਰਕੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਦਿਲ ਦੀਆਂ ਗਹਿਰਾਈਆਂ ਵਿੱਚੋਂ ਧੰਨਵਾਦ ਕਰਦਾ। ਮਹਾਂਪੁਰਖਾਂ ਦੇ ਆਗਮਨ ਦਿਹਾੜੇ ਦੀ ਤੁਹਾਨੂੰ ਲੱਖ ਲੱਖ ਵਧਾਈ ਹੋਵੇ। ਔਰ ਸਾਧ ਸੰਗਤ ਜੀ ਇਹ ਖਿਆਲ ਜ਼ਰੂਰ ਰੱਖੋ ਕਿ ਆਪਣੇ ਚਿਹਰੇ ਬੰਨ੍ਹ ਕੇ ਰੱਖੋ, ਥੋੜ੍ਹੀ ਦੂਰੀ ਬਣਾ ਕੇ ਰੱਖੋ। ਆਪਾਂ ਭੁੱਲ ਜਾਂਦੇ ਹਾਂ, ਢਿਲਿਆਈ ਕਰਦੇ ਹਾਂ, ਢਿਲਿਆਈ ਨਾ ਕਰੋ। ਸਾਰੀ ਸੰਗਤ ਨੂੰ, ਸਿੰਘਾਂ ਨੂੰ, ਬੀਬੀਆਂ ਨੂੰ ਬੇਨਤੀ ਹੈ, ਚਿਹਰੇ ਜ਼ਰੂਰ ਸਜਾ ਕੇ ਰੱਖੋ ਜਾਂ ਦੂਰੀ ਬਣਾ ਕੇ ਰੱਖੋ। ਜੋ ਡਾਕਟਰ ਸਾਹਿਬਾਨਾਂ ਦੀ ਹਦਾਇਤ ਹੈ ਉਸ ਦਾ ਪਾਲਣ ਇਸ ਮਹਾਂਮਾਰੀ ਵਿੱਚ ਆਪਾਂ ਜ਼ਰੂਰ ਕਰੀਏ। ਮੇਰੀਆਂ ਬੇਨਤੀਆਂ ਤੁਸੀਂ ਸਵੀਕਾਰ ਕਰਨੀਆਂ, ਭੁੱਲਾਂ ਚੁੱਕਾਂ ਖਿਮਾ ਕਰਨੀਆਂ। ਗੁਰੂ ਸ਼ਬਦ ਮਹਿ ਆਪੇ ਅਭਿਆਸਾ, ਭਇਓ ਅਲਪ ਹੀ ਨਹੀਂ ਪ੍ਰਕਾਸ਼ਾ। ਹੇ ਗੋਬਿੰਦ, ਹੇ ਗੋਪਾਲ,
दयाल लाल प्राण नाथ अनाथ सखे दीन दर्द निवार हे समरथ अगम पूरन मोहे मया तार अंधकूप महापयान नानक पार उतार हे अचुत हे पार ब्रह्म अविनाशी अगनास हे पूरन हे सर्वमय दुख भंजन गुणतास हे संगी हे निरंकार हे निर्गुण सब टेक हे गोविंद हे गुण निदान जाकै सदा बिबेक हे अपरंपर हर हरे है पीहो बनहार हे संत है कै सदा संग निधारा आधार हे ठाकुर हों दास रूप मैं निर्गुण गुण नहीं कोई नानक दीजै नाम दान राखो ही है परोए आए प्रभ शरणागति कृपा निद दयाल एक अखर हर मन बस्त नानक होत निहाल वाहिगुरु नाम जहाज है चढ़े सोतरे पार जो सरदा कर सेम दे गुर पार उतारन हार श्री वाहिगुरु नाम जहाज है चढ़े सोतरे पार जो सरदा कर सेम दे गुर पार उतारन हार वाहिगुरु जी का खालसा वाहिगुरु जी की फतेह तू ठाकुर नित त्याऊ हृदय नित त्याऊ श्री गुर राम दास गुण गाऊ गुरु अर्जन बिगनन के नासिक बिगनन के नासिक हर गोबिंद शुभ मत परगासिक श्री हर राय नमो कर जोरी नमो कर जोरी श्री हर कृष्ण मना बहोरी तेग बहादुर परम कृपाला वाहिगुरु धर्म के पाला श्री गुरु गोबिंद सिंह बिसाला तरुं परा पर पुन पुन सीसा वाहिगुरु पुन पुन सीसा बंदों बार बार जगदीशा जा में अमृत ज्ञान है मानिक भगत वैराग गुरु ग्रंथ साहेब ओदद बंदो कर अनुराग एकंकारा सतगुरु